गुरु प्यारी साध संगत जी, वाहे गुरु जी का खालसा, वाहे गुरु जी की फतेह। गुरु प्यारियो, जून 1984 दे साके नूं अज भी असी भुल नहीं सके। कहा जांदा कि सिखां नूं कदे भी 1984 दा दौर कदे नहीं भुलना ते ना ही कदे भुल सकेगा, क्योंकि ये उदों दी दर्दनाक कहानी आ जदों साढ़े दिल दे उपर हमला किया गया। गुरु प्यारियो, तो आओ अज आपां जाणांगे ऑपरेशन ब्ल्यू स्टार की जिहड़ी असल कहानी आ। जनरल के एस बराड़ ने जिहड़ी आप अपनी किताब दे विच लिखी आ, तां उहदे विचों कुछ स्रोत आप जी दे सामने पेश करने हन इस कथा विचार राही। सो आओ आपां हुण गुरु प्यारियो गुरु चरणां विच हाजरियां लवाउंदे होए साडे नाल किवें किवें वधीकियां होईयां, किवें साडे दिल दे उपर हमला किया गया, उहदे बारे आपां जाणीए। फौज दे विच तीन कैटागरियां हुंदियां हन, एक लड़न वाले फौजी वीरां दी, एक उहनां दे सीनियर अफसरां दी, तीसरी सिर्फ उपरली अफसरी हुंदी आ। फौजी कैटागरी विच सब तों छोटा रैंक रंगरूट, फिर लांस नायक, फिर नायक, फिर हौलदार ते फिर हौलदार मेजर हुंदा है। दूसरी कैटागरी जिन्हां ने सरहद दे उपर लड़ना नहीं हुंदा, इन्हां दे सीनियरां दी हुंदी आ। पहला नायब सूबेदार, फिर सूबेदार, फिर सूबेदार मेजर, फिर उनरी लैफ्टीनेंट, फिर कैप्टन हुंदा है। तीसरी जंग दी स्कीम घड़न वाले सब तों उपरले दर्जे दी हुंदी है, जिहदे विच सब तों पहला दूसरा लैफ्टीनेंट, फिर लैफ्टीनेंट, फिर कैप्टन, फिर मेजर, फिर लैफ्टीनेंट कर्नल, फिर कर्नल, फिर ब्रिगेडियर, फिर अखीर ते सारे देशां दी फौज दा मुखी जनरल हुंदा है। ये जो लैफ्टीनेंट जनरल के एस बराड़ 1984 दे विच मेजर जनरल सी, ते इन्हां दे उपर कई लैफ्टीनेंट जनरल ते जनरल वैद्या जी सन, ते इहदे रिटायर होण समें लैफ्टीनेंट जनरल दे अहुदे तों रिटायर होए। इत्थे दसना बनदा मेजर जनरल दे थले 2 लख ते लैफ्टीनेंट जनरल दे थले 3 लख फौजी जवान हुंदा। तां गुरु प्यारियो, ते महापुरख संत ज्ञानी जरनैल सिंह जी खालसा जी भिंडरां वाले, उहनां दी अगवाई दे विच जदों सिंघां ने अमृत छकिया, खंडे दी पौहल लई आ, ते उन्हां ने ये सारी वांगडोर नूं संभालिया, ते उहदे बारे भी आपां जाणांगे अगे जाके। तां आओ हुण आपां जाणीए किस तरां ये सारियां चीज़ां होईयां। जिहड़ा संतां ने आनंदपुर साहिब जी दा मता पास कीता सी, कहा सी सरकार इहनूं मन लवे, पहलां उह मता आप जी सरवण कर लवो। उह मता की सीगा? बहुतियां नूं ये मता नहीं पता, तां उह मते विच किहड़ियां किहड़ियां गल्लां सी, तां आओ उह चीज़ां नूं आपां सरवण करिए। देश दी आजादी दे विच सब तों पहला मता की सी? देश दी आजादी विच सिखां ने 94% शहीदियां दित्तियां ने। सो इह गल मुख रख के यूरपी देश अमरीका ते कनेडा दे वांग पंजाब स्टेट नूं खुद मुख्तियारी दित्ती जावे, क्योंकि सिखां दीआं शहीदियां वध सी। संतां ने कहा भी इस करके इन्हां नूं जिहड़ा पंजाब नूं उहदा बणदा हक देना चाहीदा। दूजी गल किहड़ी सी इहदे विच? पंजाब दे विच्चों लंघदे दरियावां नूं इंटरनेशनल कानून दे अनुसार पहलां पाणियां ते कब्जे दा हक पंजां नूं दित्ता जावे। ते तीजी गल सी हिंदुआं दे 4 धार्मिक स्थान मीट, शराब, तंबाकू नहीं वरत सकदे, पवित्र शहर ऐलाने गए आ, जिमें कि हरिद्वार ते ऋषिकेश। इस तरह ही श्री अमृतसर साहिब जी नूं बाणी विच भी लिखिया अमृतसर सिफती दा घर, ते इहनूं पवित्र दर्जा महापुरख कहिंदे सी दित्ता जावे, संतां ने इह कहा सीगा। चौथी गल की सी मते विच? देश दे करंसी नोटां ते 1947 तों पहलां फांसियां ते चढ़न वाले शहीदां दीआं फोटोआं लाईआं जाण, जदों कि हुण सिर्फ महात्मा गांधी दी लगी आ। ये भी महापुरखां ने कहा सीगा। पंजाब दे विच पैदा होण वाली कणक ते झोने दा मुल पंजाब सरकार ही तय करूगी, तां जो केंद्र सरकार अपनी मनमर्जी दे भाअ ते ना खरीद सके।
छेवीं गल इहदे विच की आ, हिंदुआं दे चार वड्डे धामां ते चार वड्डे आकाशवाणी ट्रांसमीटर 24 घंटे चलते रहिंदे आ। सो इस तरह ही श्री अमृतसर दरबार साहिब ये चीज़ लाई जाए जिहदा खर्चा आपे बाहरले सिख जिहड़े विदेशां च रहिंदे आ उह दिया करनगे। सतवीं गल की सी, जो भी 1947 तो पहला अंग्रेजां दे राज विच कोई पंजाबी फांसी चढ़िया उहदी शहीदी वाले दिन उहदे इलाके विच फंड दित्ते जाण, सरकारी तौर ते समारोह किए जाण तां जो शहीदी दी अहमियत बारे पता लगे, वह जो शहीद होया उहदी शहीदी दा माण इलाके दे विच बरकरार होवे, ये महापुरखां ने कहा। होर गल्लां इहदे विच की सी, चंडीगढ़ ते पंजाबी बोलदे इलाके पंजाब नूं दित्ते जाण, चंडीगढ़ भी पंजाब नूं दित्ता जावे, जिथे जिथे पंजाबी बोली जाती है वह इलाके पंजाब के अधीन होने चाहिए आ। अगली गल की सी, मते विच बी ए ते एम ए जां इहदों वध पढ़ाई करन वाले नूं जिन्ना चिर उहनूं नौकरी नहीं मिलदी उहनूं गुजारे जोगा भत्ता दिता जावे तां जो पंजाब दे विच लोकां विच पढ़ाई नूं लैके उत्साहत क्रियोसिटी पैदा होवे। सिख गुरुआं दे खिलाफ बोलन वाले डेरियां नूं कदे भी केंद्र सरकार किते भी प्रोग्राम करन दी मनाही दवे ते उहदे विच उहनां नूं मनाही आ जिहड़ी आ उह कीती जावे भी तुहानूं प्रोग्राम नहीं तुहाडे करन दित्ते जाणे, तुसीं गुरुआं दे खिलाफ बोलिया, इह भी मते विच सी। अगली गल, श्री गुरु ग्रंथ साहिब जी दे सरूपां नूं अग लाउण वाले ते कतल दा मुकदमा चलाया जावे, जिहड़े गुरु साहिब दी बेअदबी करदे आ उन्हां उपर कतल दा मुकदमा होना चाहीदा, ये जीवत गुरु आ जागत गुरु आ, इस करके कतल दा उन्हां दे उपर ना मुकदमा चलाया जावे क्योंकि असीं श्री गुरु ग्रंथ साहिब जी नूं हाजर नाजर गुरु मानदे आ। पंजाब दे पिंडां ते शहरां दे विच गरीब दुकानदार जो बहुत हिंदू धर्म नाल संबंध रखदे आ उन्हां दी जिहड़ी चुंगी आ ते दुकानां दा जिहड़ा टैक्स आ ਉਹ ਮਾਫ ਕੀਤਾ ਜਾਵੇ। ਪੰਜਾਬ ਦੇ ਪਿੰਡਾਂ ਅਤੇ ਸ਼ਹਿਰਾਂ ਵਿੱਚ ਜਿਹੜੇ ਗਰੀਬ ਵਿਚਾਰੇ ਦੁਕਾਨਦਾਰ ਆ ਅਤੇ ਬਹੁਤੇ ਵਿਚਾਰੇ ਹਿੰਦੂ ਧਰਮ ਨਾਲ ਸੰਬੰਧ ਰੱਖਦੇ ਸੀ ਤਾਂ ਮਹਾਂਪੁਰਖਾਂ ਨੇ ਕਿਹਾ ਸੀ ਉਹਨਾਂ ਦੀ ਜਿਹੜੀ ਚੁੰਗੀ ਵਸੂਲੀ ਜਾਂਦੀ ਆ ਦੁਕਾਨਾਂ ਦਾ ਟੈਕਸ ਆ ਉਹ ਮਾਫ ਹੋਣਾ ਚਾਹੀਦਾ। ਪੰਜਾਬ ਤੋਂ ਬਾਹਰਲੇ ਦੇਸ਼ਾਂ ਵਿੱਚ ਵੱਸਦੇ ਅਮੀਰ ਪੰਜਾਬੀਆਂ ਨੂੰ ਅਤੇ ਪੰਜਾਬ ਦੇ ਵਿੱਚ ਪੈਸਾ ਲਾਉਣ ਲਈ ਉਤਸ਼ਾਹਿਤ ਕੀਤਾ ਜਾਵੇ ਅਤੇ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਸਹੂਲਤਾਂ ਅਤੇ ਸੁਰੱਖਿਆ ਦਿੱਤੀ ਜਾਵੇ। ਅਤੇ ਫਿਰ ਉਹਨਾਂ ਨੇ ਜਿਹੜੀ ਚੌਦਵੀਂ ਚੀਜ਼ ਕਹੀ ਸੀ, ਹਥਿਆਰ ਬਣਾਉਣ ਦਾ ਲਾਇਸੈਂਸ ਸੌਖਾ ਕੀਤਾ ਜਾਵੇ, ਵੀ ਜੇ ਕਿਸੇ ਨੇ ਹਥਿਆਰ ਰੱਖਣਾ ਆਪਣੀ ਸੈਲਫ ਡਿਫੈਂਸ ਲਈ ਤਾਂ ਉਹ ਸੌਖਾ ਹੋਣਾ ਚਾਹੀਦਾ। ਅਤੇ ਪੰਜਾਬ ਦੇ ਵਿੱਚ ਚੰਗੀ ਪੜ੍ਹਾਈ ਵਾਲਿਆਂ ਲਈ ਜ਼ਿਆਦਾ ਵਜ਼ੀਫੇ ਅਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਵੱਡੇ ਇਨਾਮ ਰੱਖੇ ਜਾਣ, ਅਫੀਮ ਅਤੇ ਡੋਡੇ ਖਾਣ ਵਾਲਿਆਂ ਦੇ ਲਾਇਸੈਂਸ ਬਣਾਏ ਜਾਣ ਤਾਂ ਜੋ ਪੰਜਾਬ ਦੀ ਨਵੀਂ ਪਨੀਰੀ ਨੂੰ ਇਹਦੇ ਤੋਂ ਰੋਕਿਆ ਜਾ ਸਕੇ, ਪੁਲਿਸਾਂ ਦੀਆਂ ਤਾਕਤਾਂ ਘਟਾਈਆਂ ਜਾਣ, ਜੋ ਨਜਾਇਜ਼ ਧੱਕਾ ਕਰਦੇ ਸੀ ਉਹਦੇ ਬਾਰੇ ਮਹਾਂਪੁਰਖਾਂ ਨੇ ਕਿਹਾ ਸੀਗਾ। ਅਤੇ ਅਗਲੀ ਗੱਲ, ਔਰਤਾਂ ਨੂੰ ਕਿਸੇ ਵੀ ਦੋਸ਼ ਵਿੱਚ ਫੜੇ ਜਾਣ ਤੋਂ ਥਾਣਿਆਂ ਵਿੱਚ ਨਹੀਂ ਰੱਖਿਆ ਜਾ ਸਕਦਾ, ਜਿਵੇਂ ਕਿ ਅਨੰਦਪੁਰ ਸਾਹਿਬ ਦਾ ਮਤਾ, ਉਹਦੀਆਂ ਕੁਝ ਮੰਗਾਂ ਇਹ ਆਪ ਜੀ ਦੇ ਅੱਗੇ ਪੇਸ਼ ਕੀਤੀਆਂ, ਇਹਨਾਂ ਮੰਗਾਂ ਦਾ ਜਗ ਬਾਣੀ ਦੇ ਨੇਤਾ ਜਗਤ ਨਾਰਾਇਣ ਨੇ ਬਹੁਤ ਸਖ਼ਤ ਵਿਰੋਧ ਕੀਤਾ। ਉਹਨਾਂ ਨੇ ਕੀ ਕੀਤਾ ਕਿ ਇਹ ਮੰਗਾਂ ਸੰਬੰਧੀ ਪ੍ਰਭਾਵਸ਼ਾਲੀ ਲੇਖ ਅਤੇ ਆਪਣੇ ਅਖਬਾਰਾਂ ਵਿੱਚ ਲਿਖਣੇ ਸ਼ੁਰੂ ਕਰ ਦਿੱਤੇ, ਜਿਹਦੇ ਕਰਕੇ ਕੁੱਲ ਹਿੰਦੂ ਹੀ ਅਨੰਦਪੁਰ ਦੇ ਮਤੇ ਦੇ ਖਿਲਾਫ ਹੋ ਗਏ, ਅਖਬਾਰ ਦੇ ਵਿੱਚ ਜਿਹੜੀਆਂ ਚੀਜ਼ਾਂ ਲਿਖੀਆਂ ਗਈਆਂ ਅਤੇ ਹੈ ਤਾਂ ਸਾਰਾ ਕੁਝ ਸਹੀ ਸੀ ਅਨੰਦਪੁਰ ਸਾਹਿਬ ਦੇ ਮਤੇ ਵਿੱਚ, ਪਰ ਉਹਨੇ ਪ੍ਰਚਾਰ ਹੀ ਇੱਦਾਂ ਕਰ ਦਿੱਤਾ ਆਪਣੇ ਅਖਬਾਰ ਦੇ ਵਿੱਚ, ਜਗਬਾਣੀ ਅਖਬਾਰ ਸੀ ਉਹਦਾ, ਅਤੇ ਉਹਦੇ ਵਿੱਚ ਇੱਦਾਂ ਦਾ ਛਾਪ ਦਿੱਤਾ ਵੀ ਹਿੰਦੂ ਲੋਕ ਜਿਹੜੇ ਆ ਵਿਰੋਧ ਕਰਨ ਲੱਗ ਗਏ। ਅਨੰਦਪੁਰ ਦੇ ਮਤੇ ਦੀਆਂ ਲਿਖੀਆਂ ਮੰਗਾਂ ਦਾ ਜਵਾਬ ਇਹ ਜਿਹੜਾ ਜਰਨਲ ਆ ਅਤੇ ਬਰਾੜ, ਉਹ ਕਹਿੰਦਾ ਮੈਂ ਇਸ ਤਰ੍ਹਾਂ ਦਿੰਦਾ ਹਾਂ, ਪਹਿਲੀ ਮੰਗ ਇਹ ਆ ਕਿ ਸਿੱਖਾਂ ਨੇ 94% ਸ਼ਹੀਦੀਆਂ ਦਿੱਤੀਆਂ, ਜੇਕਰ ਪੁੱਛਿਆ ਜਾਵੇ ਤਾਂ ਉਹਨੇ ਅਖਬਾਰ ਦੇ ਵਿੱਚ ਇੱਦਾਂ ਲਿਖਣਾ ਸ਼ੁਰੂ ਕਰ ਦਿੱਤਾ ਸੀਗਾ। ਅਤੇ ਉਹ ਲਿਖਦੇ ਆ ਕਿਤਾਬ ਦੇ ਵਿੱਚ, ਤੁਸੀਂ ਪੜ੍ਹ ਸਕਦੇ ਹੋ, ਬਲਿਊ ਸਟਾਰ ਦੀ ਸੱਚੀ ਕਹਾਣੀ ਆ ਜਿਹੜੀ, ਓਪਰੇਸ਼ਨ ਬਲਿਊ ਸਟਾਰ। ਕਹਿੰਦੇ ਸਿੱਖਾਂ ਨੂੰ ਕਿਸੇ ਨੇ ਚਿੱਠੀ ਪੱਤਰ ਪਾ ਕੇ ਸ਼ਹੀਦੀਆਂ ਪਾਉਣ ਨੂੰ ਕਿਹਾ, ਜਿਸ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਜਿਨ੍ਹਾਂ ਨੂੰ ਸ਼ਹੀਦ ਕਿਹਾ ਜਾਂਦਾ, ਅਸਲ ਵਿੱਚ ਇਹ ਲੋਕ ਅੱਤਵਾਦੀ ਆ, ਉਹਨੇ ਆਪਦੇ ਅਖਬਾਰ 'ਚ ਲਿਖਿਆ, ਇਹਨਾਂ ਨੇ ਗੋਰਿਆਂ ਨੂੰ ਮਾਰ ਕੇ ਲੋਕਾਂ ਵਿੱਚ ਦਹਿਸ਼ਤ ਪੈਦਾ ਕੀਤੀ ਆ,
ते फड़े जाण ते अपनी करनी दा फल भुगतना पिया। ਉਹ ਗੋਰੇ ਭਾਰਤ ਵਿੱਚ ਸਿਰਫ ਆਪਣੀ ਗੌਰਮੈਂਟ ਚਲਾਉਂਦੇ ਸਨ, ਕਿਸੇ 'ਤੇ ਜ਼ੁਲਮ ਨਹੀਂ ਸੀ ਕਰਦੇ। ਤੀਜੀ ਮੰਗ, ਜੇਕਰ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਦਰਜਾ ਸਰਕਾਰ ਦੇ ਦਿੰਦੀ ਆ ਤਾਂ ਸ਼ਰਾਬ ਵੇਚਣ ਵਾਲੇ ਤਾਂ ਇਹ ਕਹਿਣ ਲੱਗਾ ਵੀ ਆਪਣੇ ਬੱਚੇ ਭੁੱਖੇ ਮਾਰਨਗੇ, ਉਹਨਾਂ ਦੇ ਬੱਚੇ ਭੁੱਖੇ ਮਰ ਜਾਣਗੇ। ਚੌਥੀ ਗੱਲ ਦਾ ਜਵਾਬ ਕਹਿੰਦੇ ਮੈਂ ਪਹਿਲਾਂ ਹੀ ਦੇ ਦਿੱਤਾ, 1947 ਤੋਂ ਪਹਿਲਾਂ ਫਾਂਸੀ ਚੜ੍ਹਨ ਵਾਲੇ ਦੇਸ਼ ਭਗਤ ਨਹੀਂ ਸਗੋਂ ਖੁੰਖਾਰ ਅੱਤਵਾਦੀ ਸੀ। ਇਹਨਾਂ ਨੇ ਵੱਖਵਾਦੀ ਅੱਤਵਾਦੀ ਕਹਿ ਕੇ ਸੰਬੋਧਨ ਕੀਤਾ, ਤੁਸੀਂ ਜਾਣਦੇ ਹੋ। ਪੰਜਵੀਂ ਮੰਗ, ਝੋਨੇ ਅਤੇ ਕਣਕ ਦੀ ਮੰਗ ਪਹਿਲਾਂ ਹੀ ਭਾਰਤ ਵਿੱਚ ਬਹੁਤ ਜ਼ਿਆਦਾ। ਜੇਕਰ ਪੰਜਾਬ ਸਰਕਾਰ ਨੂੰ ਇਹਦੇ ਭਾਅ ਲਾਉਣ ਦਾ ਹੱਕ ਦੇ ਦਿੱਤਾ, ਪੰਜਾਬੀ ਆਪਦੀ ਮਨਮਰਜ਼ੀ ਦਾ ਰੇਟ ਲਾਇਆ ਕਰਨਗੇ। ਕਣਕ ਅਤੇ ਝੋਨਾ ਜਿਹੜਾ ਵਿਕੇਗਾ, ਫਿਰ ਬਾਕੀ ਹਿੰਦੁਸਤਾਨੀਆਂ ਦਾ ਕੀ ਬਣੂਗਾ। ਛੇਵੀਂ ਮੰਗ, ਅਨੁਸਾਰ ਰੱਬ ਨੂੰ ਮੂੰਹ ਨਾਲ ਵੀ ਜਪ ਸਕਦੇ ਹਾਂ। ਸੱਤਵੀਂ ਮੰਗ ਦਾ ਜਵਾਬ, ਚੰਡੀਗੜ੍ਹ ਪੜ੍ਹੇ ਲਿਖੇ ਇਨਸਾਨਾਂ ਦਾ ਸ਼ਹਿਰ ਆ, ਇਹਨੂੰ ਅਲੱਗ ਸੂਬਾ ਬਣਾਇਆ ਜਾਣਾ ਚਾਹੀਦਾ। ਦਸਵੀਂ, ਗਿਆਰਵੀਂ, ਬਾਰ੍ਹਵੀਂ ਮੰਗ ਠੀਕ ਆ, ਅਤੇ ਇਸ ਤਰ੍ਹਾਂ ਭਾਵ ਕਿ ਉਹਨਾਂ ਨੇ ਤੇਰ੍ਹਵੀਂ ਮੰਗ ਅਨੁਸਾਰ ਪੰਜਾਬ ਤੋਂ ਬਾਹਰ ਵੱਸਦੇ ਪੰਜਾਬੀਆਂ ਨੂੰ ਉਤਸ਼ਾਹਿਤ ਕਰਨ ਦੀ ਥਾਂ ਚੀਨ ਵਾਂਗ ਮੁੜ ਪੰਜਾਬ ਵਿੱਚ ਵੜਨ ਤੋਂ ਰੋਕਿਆ ਜਾਵੇ, ਕਿਉਂਕਿ ਇਹਨਾਂ ਦੇ ਆਉਣ ਨਾਲ ਮਹਿੰਗਾਈ ਵੱਧ ਜਾਂਦੀ ਆ। ਇਵੇਂ ਸੋ ਐਸੀਆਂ ਮੰਗਾਂ ਸ਼੍ਰੀਮਤੀ ਇੰਦਰਾ ਗਾਂਧੀ ਲਈ ਮੰਨ ਲੈਣੀਆਂ ਮੁਸ਼ਕਲ ਆ, ਪਰ ਗਿਆਨੀ ਜੈਲ ਸਿੰਘ ਸੰਤਾਂ ਦਾ ਸਾਥ ਦੇ ਰਹੇ ਆ, ਜਿਹਦੇ ਕਾਰਨ ਅਕਾਲੀ ਭਿੰਡਰਾਂ ਵਾਲੇ ਅਤੇ ਪੱਕਾ ਕਾਂਗਰਸੀ ਹੋਣ ਦਾ ਦੋਸ਼ ਲਾ ਰਹੇ ਆ। ਪਰ ਗਿਆਨੀ ਜੈਲ ਸਿੰਘ ਭਿੰਡਰਾਂ ਵਾਲੇ ਸੰਤਾਂ ਨੂੰ ਇੱਕ ਮਹਾਤਮਾ ਦੇ ਰੂਪ ਵਿੱਚ ਵੇਖਦੇ ਆ। ਇਹ ਗੱਲ ਮੈਨੂੰ ਖੁਦ ਗਿਆਨੀ ਜੈਲ ਸਿੰਘ ਨੇ ਕਲਕੱਤੇ ਦੇ ਵਿੱਚ ਇਹ ਬਰਾਡ ਜਨਰਲ ਨੇ ਕਹੀ ਹੈ ਵੀ ਇੱਕ ਕਾਨਫਰੰਸ ਦੇ ਵਿੱਚ ਦੱਸੀ ਸੀ। ਸੋ ਭਿੰਡਰਾਂ ਵਾਲਾ ਜਿਹੜਾ ਸੰਤ ਆ, ਇਹੋ ਜਿਹੀਆਂ ਮੰਗਾਂ ਰੱਖ ਕੇ ਪੰਜਾਬ ਨੂੰ ਸਿਖਰ 'ਤੇ ਪਹੁੰਚਾਉਣ ਦਾ ਸੁਪਨਾ ਪਾਲੀ ਬੈਠਾ। ਇਹ ਕਿਤਾਬ ਦੇ ਵਿੱਚੋਂ ਆਪਾਂ ਕਹਿ ਰਹੇ ਹਾਂ ਗੁਰੂ ਪਿਆਰਿਓ, ਅਤੇ ਕੋਈ ਵੀ ਚੀਜ਼ ਆਪਣੇ ਕੋਲੋਂ ਨਹੀਂ ਤਾਂ ਵਾਰ ਵਾਰ ਇਹ ਬੇਨਤੀਆਂ ਵੀ ਤੁਸੀਂ ਪੜ੍ਹ ਸਕਦੇ ਹੋ ਚੀਜ਼। ਪਰ ਉਸਨੂੰ ਇਹ ਪਤਾ ਨਹੀਂ ਸੀ ਕਿ ਉਹ ਕਾਂਗਰਸ ਨਾਲ ਟੱਕਰ ਲੈ ਰਿਹਾ, ਜਿਹਦਾ ਰਾਜ 1947 ਤੋਂ ਚੱਲੇ ਆ ਰਿਹਾ। ਅਖੀਰ ਜੂਨ 1984 ਨੂੰ ਅਤੇ ਭਿੰਡਰਾਂ ਵਾਲੇ ਦੇ ਅੱਗੇ ਗੋਡੇ ਟੇਕਣ ਦੀ ਬਜਾਏ ਹਮਲਾ ਕਰਨਾ ਪਿਆ। ਅਤੇ ਭਿੰਡਰਾਂ ਵਾਲੇ ਜਿਹੜੇ ਸੰਤ ਆ, ਉਹ ਕਹਿੰਦੇ ਉਹਨਾਂ ਦੇ ਜਿਹੜੇ ਕੋਲ ਦਿਮਾਗ ਸੀਗਾ ਅਤੇ ਉਹ ਦੇਖ ਲਿਆ ਸੀ ਕਿ ਪੰਜਾਬ ਵਾਸੀਆਂ ਨੂੰ ਕਿੰਨਾ ਪਦਾਰਥਾਂ ਦੀ ਲੋੜ ਆ, ਪੰਜਾਬੀ ਵਾਸੀ ਪੰਜਾਬ ਨੂੰ ਛੱਡ ਕੇ ਬਾਹਰ ਕਿਉਂ ਭੱਜ ਰਹੇ ਆ। ਕਿਉਂਕਿ ਕਹਾਵਤ ਬਣ ਗਈ ਸੀ ਕਿ ਪੰਜਾਬੀ ਅਤੇ ਆਲੂ ਸੰਸਾਰ ਵਿੱਚ ਹਰੇਕ ਥਾਂ ਮਿਲਦੇ ਆ। ਕੁਝ ਗੱਲਾਂ ਦੇ ਅਨੁਸਾਰ ਇੱਕ ਜਿੱਦੀ ਇਨਸਾਨ ਸੀ ਅਤੇ ਬੇਲਾਲਚੀ ਸੀ, ਜਿਸ ਕਰਕੇ ਉਹ ਛੇਤੀ ਹਰਮਨ ਪਿਆਰਾ ਹੋ ਗਿਆ। ਸਰਕਾਰ ਦੇ ਜਿਹੜੇ ਇੰਸਟਰਕਸ਼ਨ ਹੁੰਦੀਆਂ ਉਹਦੇ ਅਨੁਸਾਰ, ਉਹਦੇ ਵਿੱਚ ਦਲੇਰਪਣਾ ਅਤੇ ਤੇਜ਼ ਦਿਮਾਗ ਅਤੇ ਉਹਦੇ ਕੋਲ ਹਥਿਆਰ ਸੀ, ਉਹ ਵੱਡੇ ਵੱਡੇ ਵਕੀਲਾਂ ਨੂੰ ਸੋਚੀ ਪਾ ਦਿੰਦਾ ਸੀ। ਜੋ ਵਕੀਲ ਨੂੰ ਸੋਚੀ ਪਾ ਦੇਵੇ ਉਹ ਜਾਂ ਤਾਂ ਭਿੰਡਰਾਂ ਵਾਲੇ ਵਾਂਗ ਲੀਡਰ ਬਣ ਜਾਂਦਾ ਹੈ ਅਤੇ ਜਾਂ ਫਿਰ ਕਹਿੰਦੇ ਸੀ ਬਹੁਤ ਵੱਡਾ ਠੱਗ ਬਣ ਜਾਂਦਾ ਹੈ। ਇੱਥੇ ਮਹਾਂਪੁਰਖਾਂ ਦੀ ਇੱਕ ਇੰਟਰਵਿਊ ਜਿਹੜੀ ਸੀਗੀ ਅਤੇ ਉਹਨੂੰ ਇੱਕ ਕਿਤਾਬ ਦੇ ਵਿੱਚ ਲਿਖਿਆ ਵਾ। ਇੱਕ ਜੇਠ ਮਲਾਨੀ ਨਾਮ ਦਾ ਜਿਹੜਾ ਵਕੀਲ ਆ ਅਤੇ ਉਹ ਮਹਾਂਪੁਰਖਾਂ ਦੇ ਨਾਲ ਇੰਟਰਵਿਊ ਇਵੇਂ ਕਰਦਾ, ਉਹ ਮੈਂ ਆਪ ਜੀ ਨੂੰ ਸੁਣਾਉਂਦਾ। ਜੇਠ ਮਲਾਨੀ ਕਹਿੰਦਾ, ਆਪ ਸੰਤ ਹੋ? ਭਿੰਡਰਾਂ ਵਾਲੇ ਮਹਾਂਪੁਰਖ ਕਹਿੰਦੇ, ਨਹੀਂ। ਜੇਠ ਮਲਾਨੀ ਬੋਲਿਆ, ਲੇਕਿਨ ਆਪ ਕੋ ਲੋਕ ਸੰਤ ਕਹਿਤੇ ਹੈ? ਸੰਤਾਂ ਨੇ ਕਿਹਾ, ਲੋਕਾਂ ਕੋਲੋਂ ਪੁੱਛੋ, ਫਿਰ ਇਹ ਮੇਰਾ ਸਵਾਲ ਨਹੀਂ ਨਾ, ਜਿਹੜੇ ਕਹਿੰਦੇ ਉਹਨਾਂ ਤੋਂ ਪੁੱਛੋ। ਜੇਠ ਮਲਾਨੀ ਕਹਿਣ ਲੱਗਾ, ਆਪ ਹਥਿਆਰ ਰੱਖਦੇ ਹੋ, ਸੋ ਇਸੇ ਜੋ ਹੈ ਨਾ ਅਸ਼ਾਂਤੀ ਫੈਲਤੀ ਹੈ। ਮਹਾਂਪੁਰਖਾਂ ਨੇ ਕਿਹਾ, ਹਥਿਆਰ ਰੱਖਣੇ ਸਾਡੇ ਗੁਰੂ ਦਾ ਹੁਕਮ ਆ, ਇਹਨਾਂ ਨਾਲ ਸ਼ਾਂਤੀ ਕਾਇਮ ਹੁੰਦੀ ਆ। ਜੇਠ ਮਲਾਨੀ ਕਹਿਣ ਲੱਗਾ, ਜੇ ਕਿਸੇ ਵੀ ਹਾਲਾਤ ਮੇ ਨਹੀਂ ਹੋ ਸਕਤਾ, ਹਥਿਆਰੋਂ ਸੇ ਤੋ ਅਸ਼ਾਂਤੀ ਆਤੀ ਹੈ। ਸੰਤਾਂ ਨੇ ਕਿਹਾ, ਪਹਿਲਾਂ ਸੋਚ ਲਵੋ ਕਿ ਤੁਸੀਂ ਠੀਕ ਕਹਿ ਰਹੇ ਹੋ। ਜੇਠ ਮਲਾਨੀ, ਬਿਲਕੁਲ, ਹਥਿਆਰੋਂ ਸੇ ਅਸ਼ਾਂਤੀ ਆਤੀ ਹੈ। ਭਿੰਡਰਾਂ ਵਾਲੇ ਸੰਤ ਕਹਿਣ ਲੱਗੇ, ਜਿਹੜੀਆਂ ਪਾਕਿਸਤਾਨ ਅਤੇ ਚੀਨ ਦੇ ਬਾਰਡਰ ਉੱਪਰ ਬੀੜੀਆਂ, ਤੋਪਾਂ, ਮਸ਼ੀਨ ਗੰਨਾਂ ਅਤੇ ਟੈਂਕ ਨੇ, ਸਾਰੇ ਫਿਰ ਹਟਾ ਲਵੋ, ਚੰਗੀ ਤਰ੍ਹਾਂ ਸ਼ਾਂਤੀ ਕਾਇਮ ਹੋ ਜਾਵੇਗੀ। ਜੇਠ ਮਲਾਨੀ ਕਹਿਣ ਲੱਗਾ, ਅਬ ਪਤਾ ਚਲਾ ਆਪ ਨੇ ਲੋਕਾਂ ਕੋ ਕਿਸ ਤਰ੍ਹਾਂ ਮਗਰ ਲਗਾ ਕਰ ਰੱਖਾ ਹੈ। ਇਸ ਤਰ੍ਹਾਂ ਭਾਵ ਕਿ ਮਹਾਂਪੁਰਖਾਂ ਦੀ ਹਾਜ਼ਰ ਜਵਾਬੀ ਨੂੰ ਲੈ ਕੇ ਇਹੋ ਜਿਹੇ ਲੋਕ ਜਿਹੜੇ ਸੀ ਪਰੇਸ਼ਾਨ ਰਹਿੰਦੇ ਸੀ ਸੰਤਾਂ ਤੋਂ, ਅਤੇ ਉਹ ਭਾਵ ਕਿ ਇਹਨਾਂ ਦੇ ਨਾਲ ਈਰਖਾ ਕਰਨ ਲੱਗੇ। ਅਨੰਦਪੁਰ ਦੇ ਮਤੇ ਵਿੱਚ ਤੁਸੀਂ ਸਾਰੀਆਂ ਚੀਜ਼ਾਂ ਸੁਣ ਲਈਆਂ, ਮੰਗਾਂ, ਕੋਈ ਗੱਲ ਗਲਤ ਹੈਗੀ ਉਹਦੇ ਵਿੱਚ? ਕੁਝ ਵੀ ਗਲਤ ਨਹੀਂ ਹੈ। ਤਾਂ ਉਹਨਾਂ ਨੂੰ ਇਹ ਚੰਗੀਆਂ ਨਹੀਂ ਲੱਗੀਆਂ, ਫਿਰ ਉਹਨਾਂ ਨੇ ਹਮਲਾ ਕਰਵਾ ਦਿੱਤਾ। ਇਸ ਤਰ੍ਹਾਂ ਗੁਰੂ ਪਿਆਰਿਓ,
ਜਦੋਂ ਮਹਾਂਪੁਰਖਾਂ ਦੇ ਨਾਲ ਸੰਗਤ ਦਾ ਪ੍ਰੇਮ ਬਹੁਤ ਬਣ ਗਿਆ ਅਤੇ ਉਹਨਾਂ ਦੀ ਚੜ੍ਹਦੀ ਕਲਾ ਹੋ ਗਈ। ਲੋਕਾਂ ਨੇ ਅਦਾਲਤਾਂ ਵਿੱਚ ਜਾਣ ਦੀ ਬਜਾਏ ਸੰਤਾਂ ਦੇ ਕੋਲ ਆਉਣਾ ਸ਼ੁਰੂ ਕਰ ਦਿੱਤਾ ਅਤੇ ਸੰਤਾਂ ਨੇ ਉਹ ਕੇਸ ਕੁਝ ਘੰਟਿਆਂ ਵਿੱਚ ਹੀ ਨਿਪਟਾਉਣੇ ਸ਼ੁਰੂ ਕਰ ਦਿੱਤੇ। ਪੰਜਾਬ ਦੇ ਥਾਣੇ ਅਤੇ ਅਦਾਲਤਾਂ ਖਾਲੀ ਹੋਣ ਲੱਗ ਗਈਆਂ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਜਿਹੜੇ ਉਚਾਈ 'ਤੇ ਬੈਠੇ ਆ ਨਾ, ਉਦੋਂ ਉਹਨਾਂ ਦੀ ਇੰਨੀ ਚੜ੍ਹਦੀ ਕਲਾ ਸੀ, ਉੱਥੇ ਬੈਠਣ ਲਈ ਭਾਰਤ ਦੇ ਲੀਡਰ ਦਿਨ ਰਾਤ ਤਰਲੋ ਮੱਛੀ ਹੁੰਦੇ ਰਹਿੰਦੇ ਸੀ। ਅਖੀਰ ਵਿੱਚ ਜਦੋਂ ਇੰਨੇ ਹਰਮਨ ਪਿਆਰੇ ਹੋ ਗਏ ਮਹਾਂਪੁਰਖ, ਉਹਨਾਂ ਨੂੰ ਥੱਲੇ ਲੈ ਕੇ ਆਉਣਾ ਸਰਕਾਰ ਲਈ ਜ਼ਰੂਰੀ ਹੋ ਗਿਆ, ਜਿਸ ਕਰਕੇ ਉਹ ਆਪਣੀ ਕਿਤਾਬ ਦੇ ਵਿੱਚ ਬਰਾੜ ਨੇ ਲਿਖਿਆ ਕਿ ਸਾਨੂੰ ਬਲਿਊ ਸਟਾਰ ਆਪਰੇਸ਼ਨ ਕਰਨਾ ਪੈ ਗਿਆ। ਇਸ ਕਰਕੇ ਜਿਹੜੀ ਇੰਦਰਾ ਗਾਂਧੀ ਸੀ, ਉਹਨੇ ਜਦੋਂ ਕੋਈ ਰਸਤਾ ਨਾ ਬਚਿਆ, ਉਹਨੇ ਹਰਿਮੰਦਰ ਸਾਹਿਬ ਜੀ 'ਤੇ ਹਮਲਾ ਕਰਨ ਦਾ ਮਨ ਬਣਾਇਆ। ਹਮਲੇ ਦੀ ਪਹਿਲੀ ਤਰਜੀਹ ਪੰਜਾਬ ਪੁਲਿਸ ਦੇ ਕੋਲ ਰੱਖੀ ਗਈ, ਪਰ ਹਰਿਮੰਦਰ ਸਾਹਿਬ ਜੀ ਦੇ ਅੰਦਰ ਪੱਕੀ ਇਮਾਰਤ ਵਿੱਚ ਕੀਤੀ ਹੋਈ ਫੌਜ ਦੇ ਇੱਕ ਜਰਨੈਲ ਵੱਲੋਂ ਕਰੜੀ ਘੇਰਾਬੰਦੀ ਦੇਖ ਕੇ ਪੰਜਾਬ ਪੁਲਿਸ ਪਿੱਛੇ ਹਟ ਗਈ। ਵੈਸੇ ਵੀ ਪੁਲਿਸ ਦੇ ਕਈ ਜਵਾਨ ਅਤੇ ਅਫਸਰ ਹਰਿਮੰਦਰ ਸਾਹਿਬ 'ਤੇ ਹਮਲਾ ਕਰਨ ਨੂੰ ਆਪਣੇ ਧਰਮ ਦੇ ਵਿਰੁੱਧ ਸਮਝਦੇ ਸੀ। ਫਿਰ ਇਹ ਕੰਮ ਜਿਹੜਾ ਸੀ CRP ਦੇ ਕੋਲ ਰੱਖਿਆ ਗਿਆ। ਕਈ ਦਿਨਾਂ ਦੀ ਪੜਤਾਲ ਕਰਨ ਤੋਂ ਬਾਅਦ ਉਹ ਵੀ ਨਾ ਕਰ ਗਏ। ਫਿਰ BSF ਸੀਮਾ ਸੁਰੱਖਿਆ ਦੇ ਕੋਲ ਰੱਖਿਆ ਗਿਆ, ਉਹਨਾਂ ਨੇ ਵੀ ਬੇਰਸੀ ਜ਼ਾਹਰ ਕੀਤੀ ਆ। ਅਖੀਰ ਨੂੰ ਇਹ ਕੰਮ ਜਿਹੜਾ ਸੀ ਫੌਜ ਨੂੰ ਕਰਨਾ ਪਿਆ। ਹਰਿਮੰਦਰ ਸਾਹਿਬ ਇੱਕ ਮਜ਼ਬੂਤ ਇਮਾਰਤ ਹੋਣ ਕਰਕੇ ਅਤੇ ਆਕਾਰ ਵਿੱਚ ਵੱਡਾ ਹੋਣ ਕਰਕੇ, ਬਰਾੜ ਨੇ ਲਿਖਿਆ ਆਪਣੀ ਕਿਤਾਬ ਦੇ ਵਿੱਚ, ਇਹਦੇ 'ਤੇ ਕਬਜ਼ਾ ਕਰਨਾ ਬਹੁਤ ਔਖਾ ਸੀ। ਸੋ ਪਹਿਲਾਂ ਫੌਜ ਵੱਲੋਂ ਹਿਮਾਚਲ ਪ੍ਰਦੇਸ਼ ਵਿੱਚ ਬਹੁਤ ਛੋਟੇ ਆਕਾਰ ਦੀ ਬਿਲਡਿੰਗ ਬਣਾ ਕੇ 17 ਦਿਨ ਦੀ ਸਿਖਲਾਈ ਉਹਨਾਂ ਨੂੰ ਦਿੱਤੀ ਗਈ ਆ। ਫਿਰ ਹੈਦਰਾਬਾਦ ਦੇ ਵਿੱਚ ਕਾਫੀ ਵੱਡੀ ਬਿਲਡਿੰਗ ਵਿੱਚ ਮਈ 1984 ਵਿੱਚ ਸਿਖਲਾਈ ਦਿੱਤੀ ਗਈ ਆ। ਫਿਰ 30 ਮਈ 1984 ਨੂੰ ਬਰਾੜ ਕਹਿੰਦਾ, ਮੈਨੂੰ ਦਿੱਲੀ ਆਉਣ ਲਈ ਸੁਨੇਹਾ ਆਇਆ, ਹਰਿਮੰਦਰ ਸਾਹਿਬ 'ਤੇ ਹਮਲੇ ਵਾਲੀ ਕਹਾਣੀ ਸੁਣਾਈ। ਅਸਲ ਵਿੱਚ ਮੇਰੀ ਘਰਵਾਲੀ ਇਸ ਗੱਲ ਤੋਂ ਡਰ ਗਈ, ਕਿਉਂਕਿ ਉਹਨਾਂ ਨੇ ਮਹਾਂਪੁਰਖਾਂ ਦੇ ਕਾਰਨਾਮੇ ਅਖਬਾਰਾਂ ਵਿੱਚ ਪੜ੍ਹੇ ਸੀ। ਜਦੋਂ ਮੈਂ ਦਿੱਲੀ ਪਹੁੰਚਿਆ, ਉੱਥੋਂ ਸਾਨੂੰ ਚੰਡੀਗੜ੍ਹ ਲਿਜਾਇਆ ਗਿਆ। ਸਾਡੇ ਅੱਗੇ ਜਨਰਲ ਵੈਦਿਆ, ਲੈਫਟੀਨੈਂਟ ਜਨਰਲ KE ਸੁੰਦਰ ਜੀ, ਰਣਜੀਤ ਦਿਆਲ ਅਤੇ ਸਾਰੇ ਸੀਨੀਅਰ ਅਫਸਰ ਸੀਗੇ। ਮੈਨੂੰ ਹਮਲੇ ਦਾ ਮਹੀਨਾ ਪਹਿਲਾਂ ਹੀ ਪਤਾ ਲੱਗ ਗਿਆ ਸੀ। ਅਤੇ ਬਰਾੜ ਨੇ ਦੇਖੋ ਪਹਿਲਾਂ ਹੀ ਗੱਲਾਂ ਲਿਖੀਆਂ ਪਈਆਂ, ਸੰਗਤ ਜੀ ਇੱਕ ਮਹੀਨਾ ਪਹਿਲਾਂ ਉਹ ਕਹਿੰਦਾ ਮੈਨੂੰ ਪਤਾ ਲੱਗ ਗਿਆ ਸੀ, ਅਤੇ ਉਦੋਂ ਵੱਡੇ ਅਫਸਰਾਂ ਨੂੰ ਕਿੰਨੇ ਮਹੀਨੇ ਪਹਿਲਾਂ ਪਤਾ ਹੋਊਗਾ। ਅਤੇ ਜਦੋਂ ਦਾ ਹਿਮਾਚਲ ਅਤੇ ਹੈਦਰਾਬਾਦ ਦੇ ਵਿੱਚ ਸਿਖਲਾਈ ਚਲਾਈ ਜਾ ਰਹੀ ਸੀ, ਸਾਨੂੰ ਦੱਸਿਆ ਗਿਆ ਕਿ ਜੇਕਰ ਹਮਲਾ ਨਾ ਕੀਤਾ ਗਿਆ ਤਾਂ ਭਿੰਡਰਾਂ ਵਾਲੇ ਦੀ ਵਧਦੀ ਲੋਕ ਪ੍ਰੇਤਾ ਸਰਕਾਰ ਲਈ ਖਤਰਾ ਵਾ। ਭਿੰਡਰਾਂ ਵਾਲਾ ਆਪਣੇ ਧਰਮ ਦੀਆਂ ਮੰਗਾਂ ਨੂੰ ਲੈ ਕੇ ਅੜਿਆ ਬੈਠਾ ਹੈ, ਜਦੋਂ ਕਿ RSS ਇਹ ਗੱਲ 'ਤੇ ਰੌਲਾ ਪਾ ਰਹੀ ਆ ਕਿ ਭਿੰਡਰਾਂ ਵਾਲਾ ਹਰੇਕ ਨੂੰ ਅੰਮ੍ਰਿਤ ਛਕਾ ਕੇ ਦੇਸ਼ ਲਈ ਖਤਰਾ ਪੈਦਾ ਕਰ ਰਿਹਾ। RSS ਦੇ ਇਹਨਾਂ ਬਿਆਨਾਂ ਨੇ ਇੰਦਰਾ ਗਾਂਧੀ ਨੂੰ ਹਮਲਾ ਕਰਨ ਲਈ ਮਜਬੂਰ ਕਰ ਦਿੱਤਾ, ਕਿਉਂਕਿ ਵਿਰੋਧੀ ਪਾਰਟੀ ਦਾ RSS ਨਾਲ ਸਮਰਥਨ ਹੋਣ ਕਰਕੇ ਇੰਦਰਾ ਗਾਂਧੀ ਲਈ ਵੀ ਮੁਸ਼ਕਲ ਬਣਦੀ ਜਾ ਰਹੀ ਸੀ। RSS ਦੱਖਣੀ ਰਾਜਾਂ ਵਿੱਚ ਭਿੰਡਰਾਂ ਵਾਲੇ ਨੂੰ ਹਰੇਕ ਸਿੱਖ ਦੇ ਗਲ ਕਿਰਪਾਨ ਪਵਾ ਕੇ ਹਿੰਦੂਆਂ ਲਈ ਖਤਰਾ ਪੈਦਾ ਕਰਨ ਦੀ ਸਥਿਤੀ ਦਾ ਪ੍ਰਚਾਰ ਕਰ ਰਿਹਾ ਸੀ। ਸਾਨੂੰ ਵੈਦਿਆ ਜੀ ਵੱਲੋਂ 1 ਜੂਨ ਨੂੰ ਹਮਲੇ ਦੀ ਤਰਜੀਹ ਦਿੱਤੀ ਗਈ, ਕਿਉਂਕਿ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਹੋਣ ਕਰਕੇ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਆਉਂਦੀਆਂ ਸੀ। ਸੋ ਸਿੱਖਾਂ ਨੂੰ ਕਹਿੰਦੇ ਐਸਾ ਸਬਕ ਸਿਖਾਇਆ ਜਾਵੇ ਤਾਂ ਜੋ ਅੱਗੇ ਤੋਂ ਬਾਅਦ ਇਹ ਬਾਗੀ ਨਾ ਹੋਣ। ਕਿਹੜੀਆਂ ਕਿਹੜੀਆਂ ਹਦਾਇਤਾਂ ਦਿੱਤੀਆਂ ਸੀ ਉਹ ਵੀ ਤੁਸੀਂ ਸੁਣ ਲਓ। ਹੁਣ ਸੰਗਤ ਜੀ ਸਾਨੂੰ ਹੇਠ ਲਿਖੀਆਂ ਕਹਿੰਦੇ ਸਾਰੀਆਂ ਹਦਾਇਤਾਂ ਦਿੱਤੀਆਂ ਗਈਆਂ। ਕਿਹੜੀਆਂ ਸੀ ਉਹ? ਵੱਧ ਤੋਂ ਵੱਧ ਫੌਜੀ ਬਲ ਪ੍ਰਯੋਗ ਕਰਨਾ, ਕਿਸੇ ਵੀ ਯਾਤਰੂ ਨੂੰ ਬਾਹਰ ਨਾ ਆਉਣ ਦੇਣਾ, ਸਿੱਖਾਂ ਦੇ ਜਿਹੜੇ ਯਾਤਰੂ ਆ ਉਹਨਾਂ ਨੂੰ ਗੋਲੀ ਨਾ ਮਾਰੀ ਜਾਵੇ, ਪਿਆਸਾ ਰੱਖਿਆ ਜਾਵੇ, ਕੋਈ ਵੀ ਫੌਜੀ ਜਵਾਨ ਬੇਝਿਜਕ ਬੇਕਰਕ ਹੋ ਕੇ ਇਮਾਰਤ ਦੇ ਕਿਸੇ ਵੀ ਪਾਸੇ ਹਮਲਾ ਕਰ ਸਕਦਾ, ਚਾਹੇ ਉਹ ਹਰਿਮੰਦਰ ਸਾਹਿਬ ਵੀ ਹੋਵੇ। ਦੇਖੋ ਇਹਨਾਂ ਦੀ ਨੀਤੀ ਇੱਦਾਂ ਦੀ ਸੀ, ਕਿਸੇ ਵੀ ਫੌਜੀ ਜਵਾਨ ਦਾ ਕੋਰਟ ਮਾਰਸ਼ਲ ਨਾ ਕੀਤਾ ਜਾਵੇ,
कोई भी हथियारबंद लाश होवे पहला वह लाश ते दो गोलियां मारियां जान फिर वह लाश कोल जाया जावे, इन्ना डरदे सी। फिर अगली गल, पहले दो घंटियां विच फौज सारे अकाल तख्त नूं घेर लवेगी, अगले पंज घंटियां दे विच कहिंदे सी अकाल तख्त ते कब्जा कर लवेगी। ਭਿੰਡਰਾਂ ਵਾਲੇ ਨੂੰ ਜਿਉਂਦਾ ਫੜ ਕੇ ਸਪੈਸ਼ਲ ਜਹਾਜ਼ ਰਾਹੀਂ ਸ਼੍ਰੀਮਤੀ ਇੰਦਰਾ ਗਾਂਧੀ ਦੇ ਕੋਲ ਪੇਸ਼ ਕੀਤਾ ਜਾਵੇ। ਅਗਰ ਕੋਈ ਖਾੜਕੂ ਕਾਨੂੰਨ ਦੀ ਸ਼ਰਨ ਵਿੱਚ ਆਉਣਾ ਚਾਹੇ ਤਾਂ ਜ਼ਖਮੀ ਕਰਕੇ ਗ੍ਰਿਫਤਾਰ ਕੀਤਾ ਜਾਏ। ਅਗਰ ਕੋਈ ਫੌਜੀ ਜਵਾਨ ਕਿਸੇ ਔਰਤ ਦੀ ਬੇਇੱਜ਼ਤੀ ਕਰ ਦੇਵੇ ਤਾਂ ਕੋਈ ਉਹਨੂੰ ਸਜ਼ਾ ਨਹੀਂ ਦਿੱਤੀ ਜਾਣੀ। ਦੇਖੋ ਇਹ ਹਾਲ ਗੁਰੂ ਪਿਆਰਿਓ ਹੋ ਗਿਆ ਸੀ। ਅਤੇ ਹੁਣ ਆਪਾਂ ਗੱਲ ਕਰੀਏ 1 ਜੂਨ ਸਵੇਰੇ 3 ਵਜੇ ਮੇਰਾ ਨਾਇਬ ਬ੍ਰਿਗੇਡੀਅਰ NK ਨਿੱਕੀ ਤਲਵਾੜ ਮੇਰੇ ਮੁਖੀ ਅਫਸਰਾਂ ਨਾਲ ਮੇਰੇ ਕੋਲ ਪਹੁੰਚਿਆ। ਸਾਰੇ ਪੰਜਾਬ ਨੂੰ ਫੌਜੀ ਛਾਉਣੀ ਵਿੱਚ ਬਦਲ ਦਿੱਤਾ ਗਿਆ। 6 ਲੱਖ ਫੌਜ ਸਾਰੇ ਪੰਜਾਬ ਦੇ ਵਿੱਚ ਲਾਈ ਗਈ ਆ। 1,33,000 ਫੌਜੀ ਜਵਾਨ ਜਿਹੜੇ ਆ ਬਲਿਊ ਸਟਾਰ ਲਈ ਰੱਖੇ ਗਏ ਆ ਅਤੇ 2 ਲੱਖ ਫੌਜੀ ਜਵਾਨ ਹਰਿਮੰਦਰ ਸਾਹਿਬ ਤੋਂ 25 ਕਿਲੋਮੀਟਰ ਦੇ ਘੇਰੇ ਵਿੱਚ ਰੱਖੇ ਗਏ ਆ। ਪੰਜਾਬ ਨੂੰ ਸਾਰੀ ਦੁਨੀਆ ਨਾਲੋਂ ਤੋੜ ਦਿੱਤਾ ਗਿਆ ਅਤੇ ਅਸੀਂ ਹਰਿਮੰਦਰ ਸਾਹਿਬ ਤੋਂ 5 ਕਿਲੋਮੀਟਰ ਦੂਰ ਬਰਾੜ ਕਹਿੰਦਾ ਆਪਣਾ ਦਫ਼ਤਰ ਬਣਾਇਆ ਜਿੱਥੇ ਮੈਂ 10 ਦਿਨ ਰਿਹਾ। 1 ਜੂਨ ਨੂੰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਮੀਟਿੰਗਾਂ ਚੱਲਦੀਆਂ ਰਹੀਆਂ। ICID ਰਾਹੀਂ ਅੰਦਰਲੇ ਮੋਰਚਿਆਂ ਦਾ ਪਤਾ ਕਰਵਾਇਆ। ਸਾਡੀ CID ਨੇ ਦੱਸਿਆ ਕਿ ਭਿੰਡਰਾਂ ਵਾਲੇ ਸੰਤ ਕੋਲ ਜ਼ਿਆਦਾ ਕਰਕੇ ਦੇਸੀ ਰਫਲਾਂ ਹੀ ਆ ਅਤੇ ਤਕਰੀਬਨ 300 ਤੋਂ 500 ਬੰਦੇ ਉਹਦੇ ਨਾਲ ਆ ਅਤੇ 10 ਕੁ ਮੋਰਚੇ ਮਿੱਟੀਆਂ ਦੀਆਂ ਬੋਰੀਆਂ ਭਰ ਕੇ ਬਣਾਏ ਹੋਏ ਆ। ਇਸ ਤਰ੍ਹਾਂ ਦੀ CDI ਸਾਨੂੰ ਜਿਹੜੀ ਸੀਗੀ CID ਜਿਹੜੀ ਸੀ ਮਿਲਦੀ ਰਹੀ ਅਤੇ ਅਸੀਂ ਲਗਾਤਾਰ ਦਿੱਲੀ ਨਾਲ ਜੁੜੇ ਰਹੇ। ਅਸੀਂ ਅੰਦਰਲੀ ਸਾਰੀ ਜਾਣਕਾਰੀ ਫੌਜਾਂ ਦੇ ਮੁਖੀ ਵੈਦਿਆ ਜੀ ਨੂੰ ਦੱਸਦੇ ਰਹੇ ਅਤੇ ਸ਼ਾਮ ਤੱਕ ਉਹ ਕਹਿੰਦਾ ਅਸੀਂ ਇਹ ਨਤੀਜੇ 'ਤੇ ਪਹੁੰਚੇ ਕਿ ਸੰਤ ਭਿੰਡਰਾਂ ਵਾਲਾ ਜਿਹੜਾ ਦੇਸੀ ਰਾਈਫਲਾਂ ਦੇ ਵੱਡੇ ਮੂੰਹ ਵਾਲੀਆਂ ਰਫਲਾਂ ਰੱਖੀ ਬੈਠਾ ਹੈ, ਜੇਕਰ ਸਾਡੀ ਫੌਜ ਅੱਜ ਰਾਤ ਨੂੰ 11 ਵਜੇ ਹਮਲਾ ਕਰੇ ਤਾਂ ਸਵੇਰ ਦੇ 4-5 ਵਜੇ ਤੱਕ ਨੂੰ ਫੜ ਲੂਗੀ ਅਤੇ ਭਿੰਡਰਾਂ ਵਾਲੇ ਨੂੰ 2 ਜੂਨ ਦੁਪਹਿਰ ਦੇ 1 ਵਜੇ ਤੱਕ ਦਿੱਲੀ ਪਹੁੰਚਾ ਦਿੱਤਾ ਜਾਵੇਗਾ। ਅਸੀਂ ਸਾਰੀ ਸਕੀਮ ਬਣਾ ਕੇ ਜਨਰਲ ਵੈਦਿਆ ਜੀ ਤੋਂ ਹਰੀ ਝੰਡੀ ਲੈਣ ਵਾਸਤੇ ਉਹਨਾਂ ਨੂੰ ਪਹੁੰਚਾ ਦਿੱਤੀ। 1/2 ਘੰਟੇ ਦੇ ਵਿੱਚ ਜਵਾਬ ਹਾਂ ਦੇ ਵਿੱਚ ਆ ਗਿਆ। ਇਸ ਤਰ੍ਹਾਂ ਸਾਡੇ ਜਵਾਨਾਂ ਨੇ ਹਰਿਮੰਦਰ ਸਾਹਿਬ ਦੇ ਚਾਰੇ ਪਾਸੇ ਘਰਾਂ ਉੱਤੇ ਸਖ਼ਤ ਮੋਰਚਾਬੰਦੀ ਕਰ ਲਈ ਤਾਂ ਕਿ ਖਾੜਕੂ ਕਿਸੇ ਵੀ ਪਾਸੇ ਬਚ ਕੇ ਨਾ ਨਿਕਲ ਜਾਣ ਅਤੇ ਰਾਤ ਹੋਣ ਦੀ ਉਡੀਕ ਲੱਗੀ। ਰਾਤ ਨੂੰ ਕੀ ਕੀਤਾ, ਬਿਜਲੀ ਦਾ ਕਨੈਕਸ਼ਨ ਕੱਟ ਦਿੱਤਾ ਗਿਆ ਅਤੇ 11 ਵਜੇ ਪੂਰੇ 2200 ਜਵਾਨਾਂ ਨੂੰ ਮੇਨ ਜਿਹੜਾ ਦਰਵਾਜ਼ਾ ਸੀ ਨਾ ਉਹਦੇ ਰਾਹੀਂ ਅੰਦਰ ਦਾਖਲ ਕਰਵਾਇਆ ਗਿਆ ਅਤੇ 1700 ਜਵਾਨਾਂ ਨੂੰ ਫਾਇਰਿੰਗ ਦਾ ਕਵਚ ਬਣਾ ਕੇ ਮਗਰ ਲਾਇਆ ਗਿਆ, ਕਵਰ ਫਾਇਰਿੰਗ ਜਿਹਨੂੰ ਕਹਿੰਦੇ ਆ ਉਹ ਦੇਣ ਵਾਸਤੇ, ਤਾਂ ਜੋ ਇਹ 1700 ਜਵਾਨ ਲਗਾਤਾਰ ਬਿਲਡਿੰਗ 'ਤੇ ਫਾਇਰ ਕਰਦੇ ਰਹਿਣ ਅਤੇ 2200 ਜਵਾਨ ਬਿਲਡਿੰਗ ਦੇ ਹੇਠਲੇ ਪੱਧਰ ਦੇ ਅੰਦਰ ਦਾਖਲ ਹੋ ਜਾਣਗੇ। ਉਦੋਂ ਬਾਅਦ 10,000 ਜਵਾਨ ਅੰਦਰ ਭੇਜੇ ਜਾਣਗੇ ਜੋ ਉੱਪਰਲੀਆਂ ਬਿਲਡਿੰਗਾਂ 'ਤੇ ਕਬਜ਼ਾ ਕਰ ਜਾਣਗੇ। ਪਰ ਐਨ ਮੌਕੇ 'ਤੇ ਆ ਕੇ ਦਿੱਲੀ ਗੌਰਮੈਂਟ ਦੇ ਵੱਲੋਂ 24 ਘੰਟੇ ਲੇਟ ਪਾ ਦਿੱਤਾ ਗਿਆ। ਸਾਨੂੰ ਸਭ ਤੋਂ ਵੱਡਾ ਜਿਹੜਾ ਸੀਗਾ ਇਹ ਗੱਲ ਦਾ ਡਰ ਸੀ ਕਿ ਇਸ ਬਰਾੜ ਨੇ ਕਿਹਾ 2 ਜੂਨ ਨੂੰ ਇਹ ਗੱਲ ਆ ਜਿਹੜੀ ਹੋਈ ਆ ਵੀ ਅੰਦਰ ਜਨਰਲ ਸੁਭੇਗ ਸਿੰਘ ਵਰਗੇ ਦੇ ਹੱਥ ਕਮਾਣ ਆ ਜਿਹਨੇ ਬੰਗਲਾਦੇਸ਼ ਵਿੱਚ 90,000 ਫੌਜੀਆਂ ਦੇ ਹੱਥ ਖੜ੍ਹੇ ਕਰਵਾਏ ਸੀ। ਸਾਨੂੰ ਡਰ ਸੀ ਕਿ ਸਾਡੀ CID ਨੂੰ ਉਹ ਹਾਥੀ ਦੇ ਦੰਦਾਂ ਵਾਂਗ ਕੁਝ ਹੋਰ ਵਿਖਾਏ ਅਤੇ ਕਰੇ ਕੁਝ ਹੋਰ। ਅਸੀਂ ਅੰਦਰ ਹਥਿਆਰਾਂ ਦੀ ਗਿਣਤੀ ਦਾ ਪਤਾ ਕਰਨ ਲਈ 2 ਜੂਨ ਨੂੰ ਹਵਾਈ ਫਾਇਰਿੰਗ ਕੀਤੀ ਆ, ਹਵਾ ਦੇ ਵਿੱਚ ਭਾਵ ਕਿ ਗੋਲੀਆਂ ਚਲਾਈਆਂ। ਅੱਗੋਂ ਸਾਨੂੰ ਦਨਾਲੀ ਰਫਲਾਂ ਦੇ ਫਾਇਰ ਜਵਾਬ ਵਿੱਚ ਮਿਲੇ ਆ, ਜਿੱਥੇ ਸਾਨੂੰ ਬਹੁਤ ਖੁਸ਼ੀ ਹੋਈ ਵੀ ਸਾਡੀ ਜਿਹੜੀ ਅੰਦਰਲੀ CID ਆ ਬਹੁਤ ਸਹੀ ਆ। ਸਾਡੀ ਫੌਜ ਲਈ ਅਕਾਲ ਤਖ਼ਤ 'ਤੇ ਕਬਜ਼ਾ ਕਰਨਾ 4-5 ਘੰਟੇ ਦਾ ਕੰਮ ਆ। ਸਾਰੀ ਦਿਹਾੜੀ ਅਸੀਂ CID ਅੰਦਰ ਭੇਜਦੇ ਰਹੇ ਅਤੇ ਰਾਤ ਹੋਣ ਦੀ ਉਡੀਕ ਕਰਦੇ ਰਹੇ। ਰਾਤ ਨੂੰ ਸ਼੍ਰੀਮਤੀ ਇੰਦਰਾ ਗਾਂਧੀ ਨੇ TV ਉੱਪਰ ਰਾਸ਼ਟਰ ਨੂੰ ਸੰਬੋਧਨ ਕਰਨਾ ਸੀ, ਉਦੋਂ ਬਾਅਦ ਫਿਰ ਅਸੀਂ ਹਮਲਾ ਕਰਨਾ ਸੀ। 2 ਜੂਨ ਸ਼ਾਮ ਨੂੰ ਅਸੀਂ ਉੱਪਰੋਂ ਮਿਲੀਆਂ ਹਦਾਇਤਾਂ ਦੇ ਮੁਤਾਬਕ 14 ਗੁਰਸਿੱਖ ਫੌਜੀ ਭਿੰਡਰਾਂ ਵਾਲੇ ਨਾਲ ਰਜਾਮੰਦੀ ਕਰਨ ਲਈ ਭੇਜੇ ਆ
ਅਤੇ ਨਾਲ ਹੀ ਕੁਝ ਅਹਿਮ ਗੱਲਾਂ ਜੋ ਦਿੱਲੀ ਸਰਕਾਰ ਨੇ ਭੇਜੀਆਂ ਸੀ ਉਹ ਵੀ ਪੈਕੇਜ ਨਾਲ ਹੀ ਭੇਜਿਆ ਗਿਆ। ਉਹ ਪੈਕੇਜ ਦੇ ਵਿੱਚ ਹੇਠ ਲਿਖੀਆਂ ਗੱਲਾਂ ਸੀਗੀਆਂ, ਆਪ 1 ਅਰਬ ਅਮਰੀਕੀ ਡਾਲਰ ਲੈ ਸਕਦੇ ਹੋ ਅਤੇ ਯੂਰਪ ਦੇ ਕਿਸੇ ਵੀ ਦੇਸ਼ ਵਿੱਚ ਪੱਕੇ ਤੌਰ 'ਤੇ ਨਿਵਾਸ ਕਰ ਸਕਦੇ ਹੋ। ਸਾਡੀ ਫੌਜ ਡਰਾਮੇ ਦੇ ਤੌਰ 'ਤੇ ਤੁਹਾਨੂੰ ਗ੍ਰਿਫਤਾਰ ਕਰੂਗੀ ਅਤੇ ਆਪ ਨੂੰ 1 ਅਰਬ ਅਮਰੀਕੀ ਡਾਲਰ ਆਪ ਦੇ ਕਨੇਡਾ ਰਹਿੰਦੇ 10 ਸ਼ਰਧਾਲੂਆਂ ਦੇ ਨਾਮ ਅਗਲੇ 2 ਘੰਟਿਆਂ ਵਿੱਚ ਕਰਵਾ ਦੇਵਾਂਗੇ। ਜੇਕਰ ਆਪ ਉੱਪਰਲੀਆਂ ਗੱਲਾਂ ਨਾਲ ਸਹਿਮਤ ਨਹੀਂ ਤਾਂ ਤੁਹਾਨੂੰ ਪਾਕਿਸਤਾਨ ਪਹੁੰਚਾ ਦਿੰਦੇ ਹਾਂ ਤਾਂ ਜੋ ਇੰਨਾ ਖੂਨ ਖਰਾਬਾ ਨਾ ਹੋਵੇ, ਜਾਂ ਤੁਹਾਡੀਆਂ ਧਾਰਮਿਕ ਮੰਗਾਂ ਮੰਨ ਲੈਂਦੇ ਹਾਂ। ਬਾਕੀ ਖੇਤੀ ਨਾਲ ਜਿਹੜੀਆਂ ਸੰਬੰਧਿਤ ਮੰਗਾਂ ਉਹ ਤੁਸੀਂ ਛੱਡ ਦਿਓ। ਆ ਲਾਈਵ ਟੈਲੀਕਾਸਟ ਅਸੀਂ ਚਲਾ ਦਿਆਂਗੇ ਹਰਿਮੰਦਰ ਸਾਹਿਬ ਦਾ ਭਾਵ ਕੀ, ਪਰ ਬਾਕੀ ਖੇਤੀ ਵਾਲੀਆਂ ਗੱਲਾਂ ਨਹੀਂ ਮੰਨਣੀਆਂ। ਅਖੀਰਲੀ ਪੇਸ਼ਕਸ਼ ਕੀ ਆ, ਕੇਂਦਰ ਸਰਕਾਰ ਤੁਹਾਨੂੰ ਸੈਂਸਰ ਲਾ ਕੇ ਪੰਜਾਬ ਦਾ ਮੁੱਖ ਮੰਤਰੀ ਥਾਪ ਦੂਗੀ, ਤੁਹਾਡੀ ਪਾਰਟੀ ਨੂੰ ਦਸ਼ਮੇਸ਼ ਪਾਰਟੀ ਦਾ ਨਾਮ ਦਿੱਤਾ ਜਾਵੇਗਾ ਅਤੇ ਭਵਿੱਖ ਵਿੱਚ ਲਿਖਤੀ ਤੌਰ 'ਤੇ ਪੰਜਾਬ ਦੇ ਕਾਂਗਰਸੀ MLA ਦਾ ਤੁਹਾਨੂੰ ਸਮਰਥਨ ਹੋਵੇਗਾ। ਇਦੋਂ ਇਲਾਵਾ ਤੁਹਾਨੂੰ ਹੋਰ ਵੀ ਰਾਇਤਾਂ ਦਿੱਤੀਆਂ ਜਾਣਗੀਆਂ, ਪਰ ਸੰਤਾਂ ਮਹਾਂਪੁਰਖਾਂ ਨੇ ਉਹ ਜਿਹੜੇ 14 ਫੌਜੀ ਭੇਜੇ ਸੀ ਉਹਨਾਂ 'ਤੇ ਐਸਾ ਪ੍ਰਭਾਵ ਪਾਇਆ ਆਪਦੀ ਕਥਾ ਕਰਕੇ, ਆਪਦੇ ਵਿਚਾਰ ਦੱਸ ਕੇ, ਕਿ ਉਹ ਮੁੜ ਵਾਪਸ ਨਹੀਂ ਆਏ, ਜਿਹਦੇ ਕਰਕੇ ਬਾਅਦ ਵਿੱਚ ਸ਼ੱਕ ਕੀਤਾ ਗਿਆ ਕਿ ਭਿੰਡਰਾਂਵਾਲਾ ਉਹਨਾਂ ਦੀ ਵਰਦੀ ਪਾ ਕੇ ਭਾਰਤੀ ਫੌਜ ਦਾ ਨੁਕਸਾਨ ਨਾ ਕਰ ਦੇਵੇ ਕਿਤੇ। ਸ਼ਾਮ ਨੂੰ ਇੰਦਰਾ ਗਾਂਧੀ ਨੇ TV ਉੱਤੇ ਰਾਸ਼ਟਰ ਨੂੰ ਸੰਬੋਧਨ ਕਰਨਾ ਸੀ, ਉਦੋਂ ਬਾਅਦ ਹਮਲਾ ਕਰਨਾ ਸੀ। ਰਾਤ ਨੂੰ ਇੰਦਰਾ ਗਾਂਧੀ ਨੇ ਸੰਬੋਧਨ ਕੀਤਾ, ਬਰਾੜ ਕਹਿਣ ਲੱਗਾ ਉਦੋਂ ਬਾਅਦ ਅਸੀਂ ਹਮਲੇ ਲਈ ਤਿਆਰ ਹੋ ਗਏ, ਅਸੀਂ ਪਿਛਲੀ ਰਾਤੀ ਫੌਜੀ ਕਾਰਵਾਈ ਦੀ ਯੋਜਨਾ ਰੱਖੀ, 10 ਵਜੇ ਰਾਤ ਨੂੰ 2200 ਜਵਾਨ ਮੇਨ ਦਰਵਾਜ਼ੇ ਰਾਹੀਂ ਅੰਦਰ ਗਏ ਆ, 1700 ਜਵਾਨਾਂ ਨੂੰ ਕਵਰ ਫਾਇਰਿੰਗ ਬਣਾ ਕੇ ਰੱਖਿਆ ਗਿਆ, 2200 ਜਵਾਨਾਂ ਕੋਲ ਆਧੁਨਿਕ ਜਿਹੜੀ ਟੈਕਨੋਲੋਜੀ ਸੀ ਉਹਦੇ ਹਥਿਆਰਾਂ ਦੇ ਨਾਲ ਲੈਸ ਹੋ ਕੇ ਉਹ ਰੀਂਗਦੇ ਜਦੋਂ ਅੰਦਰ ਜਾ ਰਹੇ ਸੀ, ਇੱਕ ਵਾਰ ਸ਼ਾਇਦ ਰੱਬ ਵੀ ਭੈਭੀਤ ਹੋ ਗਿਆ ਜਿਨ੍ਹਾਂ ਨਾਲ ਮੁਕਾਬਲਾ ਸੀ, ਜਿਨ੍ਹਾਂ ਕੋਲ ਦੇਸੀ ਹਥਿਆਰ ਅਤੇ ਸਾਬਕਾ ਭਾਰਤੀ ਫੌਜੀ ਜਨਰਲ ਸੁਭੈਗ ਸਿੰਘ, ਅਤੇ ਉਹ 1 ਪੱਕੀ ਬਿਲਡਿੰਗ ਸੀਗੀ ਬਸ, ਉਹਨਾਂ ਕੋਲ ਦੇਸੀ ਰਫਲਾਂ ਸੀ, ਜਰਨੈਲ ਸੁਭੇਗ ਸਿੰਘ ਸੀਗਾ ਉਹਦੀ ਰਣਨੀਤੀ ਸੀ। ਜਦੋਂ ਇਤਨੀ ਫੌਜ ਅੰਦਰ ਚਲੀ ਤਾਂ ਸਾਡੇ ਸੀਨੀਅਰ ਅਫਸਰ ਵੀ ਕਹਿਣ ਲੱਗੇ ਵੀ ਇਹ ਭਾਣਾ ਐਸਾ ਸੀ ਕਿ ਵੱਡੇ ਵੱਡੇ ਅਭਿਮੰਨੂ ਚੱਕਰ ਰਚਣ ਵਾਲੇ ਗੋਡਿਆਂ ਵਿੱਚ ਸਿਰ ਦੇ ਦੇਣਗੇ ਆਪਦੇ। ਐਡਾ ਇਹ ਘਟਨਾ ਹੋਈ ਆ, ਸਾਡੀ ਸਾਰੀ ਸਕੀਮ ਫੇਲ ਕਰਦਾ ਹੋਇਆ ਸਾਡੇ 'ਤੇ ਉਹ ਭਾਰੂ ਪੈ ਗਿਆ ਭਿੰਡਰਾਂਵਾਲਾ, ਜਿਹੜਾ ਮਹਾਂਪੁਰਖ ਸੰਤ ਸੀ ਨਾ, ਉਹ ਕਿਤਾਬ ਦੇ ਵਿੱਚ ਇਹ ਭਾਸ਼ਾ ਵਰਤਦਾ। ਆਪਾਂ ਤਾਂ ਮਹਾਂਪੁਰਖਾਂ ਨੂੰ ਸਤਿਕਾਰ ਦੇ ਨਾਲ ਸੰਤ ਜਰਨੈਲ ਸਿੰਘ ਜੀ ਆਖਦੇ ਹਾਂ, ਤਾਂ ਉਹਨੇ ਇਹ ਭਾਸ਼ਾ ਵਰਤੀ ਆ। ਤਾਂ ਦਿੱਲੀ ਤੱਕ ਵਾਇਰਲੈਸ ਸੈੱਟ ਖੜਕ ਗਏ, ਸਭ ਫੌਜ ਸੀਨੀਅਰ ਅਫਸਰ ਦੇ ਥੱਲਿਓਂ ਮਿੱਟੀ ਨਿਕਲ ਗਈ। ਉਹ ਗੱਲ ਕੀ ਹੋਈ, ਇਸ ਤਰ੍ਹਾਂ ਹੋਈ ਵੀ ਹਰ ਫੌਜੀ ਅਫਸਰ ਜੰਗ ਦੇ ਸਮੇਂ ਸਕੀਮਾਂ ਬਣਾਉਂਦੇ ਹੁੰਦੇ ਆ ਅਤੇ ਕਈ ਕੈਂਸਲ ਕਰਦੇ ਆ ਅਤੇ ਬੜਾ ਕੁਝ ਹੋ ਜਾਂਦਾ ਵਾ, ਅਤੇ ਪਰ ਆਹ ਨਹੀਂ ਸੀ ਪਤਾ ਕਿ ਇੱਦਾਂ ਸਾਡੇ ਨਾਲ ਹੋਊਗਾ, ਕਿਉਂਕਿ ਪਹਿਲਾਂ ਇਹ ਮੰਨਣਾ ਸੀਗਾ ਇਹਨਾਂ ਦਾ ਵੀ ਸਾਡੇ ਕੋਲ ਇੰਨੀ ਤਾਕਤ ਆ ਵੀ ਜੇ ਅੱਜ ਸਾਨੂੰ ਸਰਕਾਰ ਇਜਾਜ਼ਤ ਦੇਵੇ ਨਾ ਫੌਜੀਆਂ ਨੂੰ, ਅਸੀਂ ਚੀਨ, ਬੰਗਲਾਦੇਸ਼, ਪਾਕਿਸਤਾਨ ਨੂੰ ਕੁਝ ਮਹੀਨਿਆਂ ਵਿੱਚ ਹਿੰਦੁਸਤਾਨ 'ਚ ਮਿਲਾ ਦੇਈਏ ਅਤੇ ਭਾਰਤ ਦੀ ਤਾਕਤ ਸਾਰੀ ਦੁਨੀਆ ਵਿੱਚ ਮੰਨੀ ਜਾਊਗੀ। ਏਡੀ ਵੱਡੀ ਫੌਜ ਹਰਿਮੰਦਰ ਸਾਹਿਬ 'ਤੇ ਭੇਜੀ ਗਈ ਆ, ਸਾਨੂੰ ਸਿਰਫ ਜਿਹੜਾ ਫਿਕਰ ਸੀਗਾ ਅਤੇ ਉਹ ਕਹਿਣ ਲੱਗੇ ਕਿ ਉਹ ਸੀਗਾ ਸਿਰਫ ਅਤੇ ਸਿਰਫ ਜਨਰਲ ਸੁਭੇਗ ਸਿੰਘ ਦਾ। ਸਾਡੀ ਜਿਹੜੀ ਫੌਜ ਆ, ਬਰਾੜ ਕਹਿਣ ਲੱਗਾ, ਬਹੁਤ ਖੁਸ਼ੀ ਨਾਲ ਗਈ ਆ ਵੀ ਬਹੁਤ ਸੌਖਾ ਕੰਮ ਆ ਭਿੰਡਰਾਂਵਾਲੇ ਨੂੰ ਕਾਬੂ ਕਰਨਾ, ਪਰ ਜਦੋਂ ਕਹਿੰਦੇ ਉਹਨਾਂ ਨੇ ਅੱਗੋਂ ਫਾਇਰਿੰਗ ਖੋਲ੍ਹੀ ਆ, ਸਾਰੇ ਕਵਰ ਕਰ ਰਹੇ 1700 ਜਵਾਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਗੋਲੀ ਕਿੱਧਰੋਂ ਆ ਰਹੀ ਆ, ਬਸ ਥੱਲੇ ਰੀਂਗ ਰਹੇ 2-2 ਜਵਾਨਾਂ ਦੇ ਸਰੀਰਾਂ ਵਿੱਚੋਂ ਇੱਕੋ ਮਸ਼ੀਨ ਗਲ ਦੀ ਗੋਲੀ ਆ ਜਿਹੜੀ ਲੰਘ ਰਹੀ ਸੀਗੀ, ਅਤੇ 1 ਵਾਰੀ ਜਵਾਨਾਂ ਦਾ ਸਰੀਰ ਧਰਤੀ ਤੋਂ 4 ਇੰਚ ਉੱਚਾ ਉੱਠਦਾ ਅਤੇ ਬਾਅਦ ਵਿੱਚ ਠੰਡਾ ਹੋ ਜਾਂਦਾ। ਗੋਲੀ ਇੰਨੀ ਨੇੜਿਓਂ ਆ ਰਹੀ ਸੀ ਜਿਹਦੇ ਕਰਕੇ ਸਾਡਾ ਨੁਕਸਾਨ ਹੋ ਰਿਹਾ ਸੀ। ਸਾਡੇ ਕਵਚ ਦੇ 1700 ਜਵਾਨ ਉੱਧਰ ਬਿਲਡਿੰਗ ਵੱਲ ਪੂਰੀ ਗੋਲੀ ਚਲਾ ਰਹੇ ਸੀ, ਪਰ ਅੱਗੋਂ ਗੋਲੀ ਬੰਦ ਹੋਣ ਦਾ ਨਾਂ ਨਹੀਂ ਸੀ ਲੈ ਰਹੀ, ਜਿਹਦੇ ਕਰਕੇ ਅਖੀਰ ਸਾਨੂੰ ਹਾਈ ਅਲਰਟ ਦਾ ਅਲਾਰਮ ਜਿਹੜਾ ਸੀ ਵਜਾਉਣਾ ਪਿਆ, ਜਿਹਦਾ ਭਾਵ ਹੁੰਦਾ ਵੀ ਦੁਸ਼ਮਣ ਤੋਂ ਆਪਣਾ ਬਚਾ ਕੇ ਨਿਕਲੋ।
जिस तरह 1962 दे विच चीन की जंग समय वरत्या गया सी। साढ़े जवान इन्ने घबरा गए अपने हथियार उत्थे सुटने पै गए, मेन दरवाजे तक पहुँचना मुश्किल सी, जो दूर सन उह शहीदियां पा गए। साढ़े 2200 जवानों विचों सिर्फ 637 जवान ते 1700 कवच जवानों विचों 1187 जवान अपनी जान बचा के निकल सके। इन्हां दोनों विचों 164 जवान ही सही सलामत सीगे, बाकी तां इहो जिहे सी जिहड़े अपनियां दोनों बाहां ते दोनों लत्तां गवा चुके सी। साढ़े लिए बहुत शर्म वाली गल सी कि असी दुश्मन दा बिल्कुल नुकसान कीते बगैर अपने 2076 जवान मौत दे मूँह च पा बैठे। असी ये सोचा भी नहीं सीगा कि उन्हां कोल मशीन गन्ना भी होणगियां, असी नहीं सी सोचा ये चीज़ कि इदा भाव कि उन्हां कोल होऊगा। बाद विच ते 8 जून नूं इह सारी कहानी दा जदों पता लगा, जदों सारे जवान सरोवर दे चारे पासे फैल गए तां बिल्डिंग दे अंदर कंधां विच धरती तों सिर्फ 3 इंच उच्चियां वरमे नाल 2-2 इंच लम्मियां मोरियां कीतियां होईयां सी। एक मोरी विच मशीन गन दी नाली, दूजी मोरी विच अख ना देखण लई उह कढ़न वास्ते उह कीती गई सी। गोली धरती तों सिर्फ 3 इंच उच्ची आ रही सी, तां धरती ते लम्मा पिया आदमी किस तरह आपदी जान बचा सकदा सीगा, जदों कि धरती दे उपर भी लम्मा भी कोई लेट जाए वो ते भी गोली वजनी वजनी सी। इदां दी उन्होंने रणनीति बनाई सी। तां बराड़ ने लिखिया, जदों कि उपर बैठे खाड़कू अंदर बैठे रहे ते 1750 जवान उपर ही गोली चलाउंदे रहे, जदों कि गोली तां धरती कढ रही सी। इह कांड ने मेरा ब्लड प्रैशर वधा दिता। बराड़ कहिंदा भी साढ़े सीनियर जिहड़े अफसर सी सोचां च पै गए, ब्लड वध गया। तां 3 जून नूं सवेरे फिर की होया, अगली 3 जून दी सवेर उहदे बारे भी आप जी सरवण करो जी। फिर 3 जून नूं की होया सवेरे, बराड़ लिखदा कि असीं सारे जख्मी जवानां नूं छेती नाल डाक्टरी सहायता देण वास्ते ते बड़ी छेती छेती डाक्टरां दी टीम नूं बुलाया। हरिमंदर साहिब दे घेरे विच अजे भी जख्मी पए जवानां दीआं चीकां सुनाई दे रहीआं सी, पर जख्मी जवानां नूं चुक्कण दा कोई राह नहीं सी मिल रहा। अखीर नूं सवेरे 2 बजे एक लाउड स्पीकर दे राहीं भिंडरां वाले संतां नूं इन्हां ने लाशां चुक्कण दी बेनती कीती आ, ते नाल एक चेतावनी भी दित्ती जेकर इह लाशां 3-4 घंटे होर ना चुक्कियां गईआं ते बदबू फैल जाएगी, कई भयानक बीमारियां सारे शहर नूं अपने कब्जे विच लै लैणगियां, जिस दा सानू अगों उत्तर हाँ दे विच आया। ते इन्हां ने की कीता, फौज ने उस समय एक घंटे दे विच 300 भंगी मंगवाया ते लाशां नूं बाहर कढ़ना शुरू कीता। तकरीबन 1.5 घंटे विच सारियां लाशां बाहर कढ़ियां गईआं, जिन्हां विच कुछ जख्मी भी सन, पर खून ज़्यादा निकलन करके ते ओह फिर फौज दे जिहड़े जवान सीगे ਉਹ ਸ਼ਹੀਦੀ ਦਾ ਜਾਮ ਪੀ ਗਏ। ਕਿ ਇਸ ਬਰਾੜ ਲਿਖਦਾ ਉਹਦੀ ਭਾਸ਼ਾ ਵਿੱਚ, ਹੁਣ ਸਾਡੇ ਅੱਗੇ ਦਿਨ ਦਾ ਚਾਨਣ ਦਸਤਕ ਦੇ ਰਿਹਾ ਸੀ, ਜਦੋਂ ਕਿ ਅਸੀਂ ਸੋਚਿਆ ਸੀ ਕਿ ਦਿਨ ਚੜ੍ਹਨ ਤੱਕ ਭਿੰਡਰਾਂ ਵਾਲੇ ਨੂੰ ਮਾਰ ਦੇਵਾਂਗੇ ਅਸੀਂ। ਜਨਰਲ ਸੁੰਦਰ ਜੀ ਅਤੇ ਦਿਆਲ ਜੀ ਸਾਰੀ ਰਾਤ ਉਹਨਾਂ ਨੂੰ ਨੀਂਦ ਨਹੀਂ ਆਈ, ਹੁਣ ਸਾਨੂੰ ਬਿਨਾਂ ਕਿਸੇ ਦੇਰੀ ਤੋਂ ਕੋਈ ਹੋਰ ਸਕੀਮ ਕੱਢਣੀ ਪੈਣੀ ਸੀ। ਅਜੇ ਸੂਰਜ ਪੂਰੀ ਤਰ੍ਹਾਂ ਨਿਕਲਿਆ ਨਹੀਂ ਸੀ, ਇੱਕ ਤੂਫਾਨੀ ਮੀਟਿੰਗ ਕੀਤੀ ਗਈ ਤੇ ਸਾਰੇ ਨੁਕਸਾਨ ਦਾ ਅੰਦਾਜ਼ਾ ਲਾਇਆ ਗਿਆ। ਅਸਲ ਦੇ ਵਿੱਚ ਸਾਡੀ CID ਦੀ ਰਿਪੋਰਟ ਮੁੱਢੋਂ ਹੀ ਗਲਤ ਸੀ। ਬਰਾੜ ਕਹਿੰਦਾ, ਮੈਨੂੰ ਪਹਿਲਾਂ ਹੀ ਸ਼ੱਕ ਸੀ ਕਿ ਜਨਰਲ ਸੁਭੇਗ ਸਿੰਘ ਵਰਗਾ ਕੋਈ ਜ਼ਰੂਰ ਹਕੀਕਤ 'ਤੇ ਪਰਦਾ ਪਾ ਕੇ ਚੱਕਰ ਵਿਊ ਰਚੇਗਾ। ਮੇਰਾ ਸ਼ੱਕ ਸਹੀ ਨਿਕਲਿਆ। ਹੁਣ ਇਹ ਫੈਸਲਾ ਲਿਆ ਗਿਆ, ਜਿਵੇਂ ਹਰਿਮੰਦਰ ਸਾਹਿਬ ਦੇ ਚਾਰੇ ਪਾਸੇ ਰਿਹਾਇਸ਼ੀ ਬਿਲਡਿੰਗਾਂ ਨੇ, ਉਹਨਾਂ ਨੂੰ ਫੌਜ ਨੇ ਆਪਣੇ ਕਬਜ਼ੇ ਵਿੱਚ ਕਰਕੇ ਮੋਰਚਾਬੰਦੀ ਕੀਤੀ ਸੀ ਅਤੇ ਮਸ਼ੀਨ ਗੰਨਾਂ ਫਿੱਟ ਕੀਤੀਆਂ। ਸੋ ਸਾਡੀ ਇਹ ਫੌਜ ਹਰਿਮੰਦਰ ਸਾਹਿਬ ਦੇ ਚਾਰੇ ਪਾਸੇ ਮਜ਼ਬੂਤ ਬਿਲਡਿੰਗਾਂ ਦੇ ਤਹਿਖਾਨਿਆਂ ਵਿੱਚ ਬੈਠੇ ਖਾੜਕੂਆਂ ਨੂੰ ਬਿਲਡਿੰਗ ਦੀ ਛੱਤ ਉੱਪਰ ਨਹੀਂ ਸੀ ਆਉਣ ਦਿੰਦੀ, ਕਿਉਂਕਿ ਅਕਾਲ ਤਖ਼ਤ ਅਤੇ ਇਸ ਦੇ ਨਾਲ ਲੱਗਦੀਆਂ ਸਾਰੀਆਂ ਬਿਲਡਿੰਗਾਂ ਇਹਨਾਂ ਦੀਆਂ ਛੱਤਾਂ ਫੌਜ ਦੇ ਨਿਸ਼ਾਨੇ ਦੇ ਹੇਠਾਂ ਸੀ। ਸੋ ਫੈਸਲਾ ਕੀਤਾ ਗਿਆ ਹੈਲੀਕਾਪਟਰਾਂ ਦੇ ਨਾਲ
ਉੱਪਰੋਂ ਕਮਾਂਡੇ ਉਤਾਰੇ ਜਾਣਗੇ, ਕਮਾਂਡੋ ਫੌਜ ਦੇ ਜਿਹੜੇ ਸਿਪਾਹੀ ਆ ਉਤਾਰੇ ਜਾਣਗੇ, ਜਿਨ੍ਹਾਂ ਨੂੰ ਛੋਟੀਆਂ ਗੰਨਾਂ ਅਤੇ 60-60 ਗਰਨੇਡ ਦਿੱਤੇ ਜਾਣਗੇ। ਇਹ ਉੱਪਰ ਛੱਤਾਂ ਦੇ ਉੱਤਰ ਕੇ ਉੱਪਰੋਂ ਮਘੋਰਿਆਂ ਵਿੱਚ ਗਰਨੇਡ ਸੁੱਟਣਗੇ। ਜਦੋਂ ਬਿਲਡਿੰਗ ਦੀਆਂ ਉੱਪਰਲੀਆਂ ਮੰਜ਼ਲਾਂ ਵਿੱਚ ਤਬਾਹੀ ਮਚੇਗੀ ਤਾਂ ਇਹ ਜਿਹੜੇ ਗੁਰੂ ਦੇ ਸਿੰਘ ਆ ਆਪਣੇ ਆਪ ਹੇਠਾਂ ਚਲੇ ਜਾਣਗੇ। ਫੌਜ ਉੱਪਰਲੀਆਂ ਮੰਜ਼ਲਾਂ 'ਤੇ ਕਬਜ਼ਾ ਕਰ ਲੂਗੀ, ਫਿਰ ਅਥਰੂ ਗੈਂਸ ਜਾਂ ਮਾਰੂ ਗੈਂਸ ਵਰਤ ਕੇ ਥੱਲੇ ਤੱਕ ਦੇ ਖਾੜਕੂ ਮਾਰ ਦਿੱਤੇ ਜਾਣਗੇ। ਸੋ ਇਹ ਸਕੀਮ ਜਿਹੜੀ ਸੀ ਲਾਈ ਗਈ ਆ, ਜਨਰਲ ਦਿਆਲ ਜੀ ਨੇ ਇਹਨੂੰ ਹਰੀ ਝੰਡੀ ਦਿੱਤੀ ਆ। ਸੋ ਇਹ ਕੰਮ ਕਰਨ ਲਈ 11 ਹੈਲੀਕਾਪਟਰ ਲਾਏ ਆ ਅਤੇ ਸਵੇਰੇ 6:30 ਸਾਰੇ ਕਮਾਂਡੇ ਜਿਹੜੇ ਆ ਉਤਾਰੇ ਗਏ ਆ। ਸਾਡੀ ਸਕੀਮ ਦੇ ਮੁਤਾਬਕ 7 ਤੱਕ 1900 ਗੁਰੂ ਪਿਆਰਿਓ 7 ਤੱਕ 912 ਕਮਾਂਡੋ ਉਤਾਰ ਦੇਣੇ ਸੀਗੇ ਇਹਨਾਂ ਨੇ। ਫਿਰ ਸਭ ਨੇ ਇੱਕ ਨਿਸ਼ਚਿਤ ਸਮੇਂ 'ਤੇ ਇਕੱਠੀ ਕਾਰਵਾਈ ਕਰਨੀ ਸੀਗੀ। 912 ਕਮਾਂਡੋ ਅਫਸਰ ਤਾਰਨੇ ਸੀ ਇਹਨਾਂ ਨੇ। ਸੋ ਹੈਲੀਕਾਪਟਰ ਆਪਣਾ ਕੰਮ ਕਰਨ ਲੱਗੇ ਆ। ਇੱਧਰ ਉੱਚੀਆਂ ਬਿਲਡਿੰਗਾਂ 'ਤੇ ਬੈਠੇ ਸਾਰੇ ਜਵਾਨ ਇੱਕ ਸਕੀਮ ਦੇ ਅਧੀਨ ਅਕਾਲ ਤਖ਼ਤ ਦੇ ਵਿਹੜੇ ਵਿੱਚ ਲਗਾਤਾਰ ਗੋਲੀਆਂ ਚਲਾਉਣ ਲੱਗੇ ਤਾਂ ਜੋ ਖਾੜਕੂਆਂ ਦਾ ਧਿਆਨ ਆਪਣੇ ਬਚਾਅ ਵਿੱਚ ਹੀ ਲੱਗਿਆ ਰਹੇ। ਕਮਾਂਡੋਆਂ ਦੇ ਉਤਰਦਿਆਂ ਦੌਰਾਨ ਸਾਡੇ ਜਵਾਨਾਂ ਨੇ ਤਕਰੀਬਨ 100,000 ਗੋਲੀ ਚਲਾਈ ਆ, ਕਵਰ ਫਾਇਰ ਇਹਨੂੰ ਕਹਿੰਦੇ ਆ ਜਿਹੜਾ ਉਹਨਾਂ ਨੇ ਦਿੱਤਾ। ਸਾਡੇ ਸਾਰੇ ਜਵਾਨ ਗਰਨੇਡਾਂ ਨਾਲ ਲੱਦੇ ਹੋਏ ਸੀ, ਉੱਪਰਲੀਆਂ ਛੱਤਾਂ 'ਤੇ ਉਤਰ ਗਏ। ਹੁਣ ਇਹਨਾਂ ਜਵਾਨਾਂ ਨੇ ਅਕਾਲ ਤਖ਼ਤ 'ਤੇ ਸਮੂਹ ਬਿਲਡਿੰਗ ਵਿੱਚ ਐਸਾ ਤੂਫਾਨ ਖੜ੍ਹਾ ਕਰਨਾ ਸੀ ਕਿ ਭਿੰਡਰਾਂ ਵਾਲੇ ਸੰਤ ਅਤੇ ਇੱਕ ਵਾਰੀ ਭਾਰਤੀ ਫੌਜ ਨੂੰ ਦੇਖ ਕੇ ਸੋਚਾਂ ਵਿੱਚ ਪੈ ਜਾਣਾ ਸੀ ਕਿ ਸਾਡੇ 912 ਕਮਾਂਡੋ ਜਮਦੂਤਾਂ ਦਾ ਰੂਪ ਧਾਰਨ ਕਰੀ ਬੈਠੇ ਆ, ਮੌਤ ਮੌਤ ਕੂਕਦੇ ਫਿਰਦੇ ਆ। ਉਹ ਇੱਕ ਦੂਜੇ ਤੋਂ ਵੱਧ ਕੇ ਆਪਣੇ ਕਾਰਨਾਮੇ ਦਿਖਾਉਣ ਲਈ ਕਾਹਲੇ ਸੀ, ਕਿਉਂਕਿ ਜਿਹੜੇ ਕਮਾਂਡੋ ਹੁੰਦੇ ਆ ਨਾ ਇਹਨਾਂ ਨੂੰ ਵਿਸ਼ੇਸ਼ ਸਿਖਲਾਈ ਦਿੱਤੀ ਜਾਂਦੀ ਆ। ਬਹੁਤ ਹੀ ਚੁਸਤੀ ਅਤੇ ਫੁਰਤੀ ਵਾਲਾ ਬੰਦਾ ਇਹ ਸਿਖਲਾਈ ਵਿੱਚੋਂ ਪਾਸ ਹੋ ਸਕਦਾ। ਸਾਡੇ ਕਮਾਂਡੋ ਇੰਨੇ ਕਾਹਲੇ ਸੀ, ਬਰਾੜ ਲਿਖਦਾ ਵੀ ਉਹ ਚੈਨ ਦੇ ਨਾਲ ਮਿੱਥੇ ਸਮੇਂ ਲਈ ਇੰਤਜ਼ਾਰ ਵੀ ਨਹੀਂ ਸੀ ਕਰ ਰਹੇ, ਲਗਾਤਾਰ ਵਾਇਰਲੈਸ 'ਤੇ ਕਾਰਵਾਈ ਦੀ ਮੰਗ ਕਰ ਰਹੇ ਸੀ। ਅਚਾਨਕ ਹੀ ਕੀ ਹੋ ਗਿਆ ਉੱਥੇ, ਕੀ ਹੋਇਆ ਫਿਰ ਉੱਥੇ? ਇੱਕ ਐਸੀ ਆਕਾਸ਼ੀ ਬਿਜਲੀ ਸਾਡੇ ਜਵਾਨਾਂ 'ਤੇ ਪੈਣੀ ਸ਼ੁਰੂ ਹੋਈ। ਇਹ ਬਿਜਲੀ ਕੋਈ ਹੋਰ ਨਹੀਂ, ਇਹ ਮਸ਼ੀਨ ਗੰਨਾਂ ਦੀਆਂ ਗੋਲੀਆਂ ਦੀ ਸੀ। ਉਹਨਾਂ ਭਾਰੀ ਮਸ਼ੀਨ ਗੰਨਾਂ ਦੀ ਸੀ ਜਿਹਦੀ ਗੋਲੀ 1800 ਤੱਕ ਜਾਂਦੀ ਹੈ। ਸਾਡੀ CID ਇੱਥੇ ਨਿਕੰਮੀ ਨਿਕਲੀ, ਸਾਨੂੰ ਬਹੁਤ ਨੁਕਸਾਨ ਹੋ ਗਿਆ। ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਵੀ ਇੰਨਾ ਨੁਕਸਾਨ ਤਾਂ ਪਾਕਿਸਤਾਨ ਦੀ ਜੰਗ ਸਮੇਂ ਨਹੀਂ ਸੀ ਹੋਇਆ। ਇਹ ਗੋਲੀ ਅਚਾਨਕ ਇੱਕਦਮ ਸ਼ੁਰੂ ਹੋ ਗਈ, ਜਿਹ ਤੋਂ ਪਤਾ ਲੱਗਦਾ ਕਿ ਗੋਲੀ ਇੱਕ ਫੌਜੀ ਅਫਸਰ ਦੀ ਸਕੀਮ ਤੋਂ ਬਗੈਰ ਨਹੀਂ ਚੱਲ ਸਕਦੀ। ਇਹ ਫੌਜੀ ਅਫਸਰ ਕੌਣ ਸੀ? ਜਨਰਲ ਸੁਭੇਗ ਸਿੰਘ ਹੀ ਆ ਇਹ। ਜਦੋਂ ਸਾਡੇ ਕਮਾਂਡੋ ਉੱਤਰ ਰਹੇ ਸੀ, ਸਾਰੀ ਸੁਰੱਖਿਆ ਵਾਲੀ ਫੌਜ ਨੇ ਇੰਨੀ ਗੋਲੀ ਚਲਾਈ ਕਿ ਮੋਰਚਿਆਂ ਵਿੱਚ ਬੈਠੇ ਸਿੰਘਾਂ ਵੱਲੋਂ ਕਮਾਂਡੋਆਂ ਦੇ ਉਤਰਨ ਵਿੱਚ ਕੋਈ ਰੁਕਾਵਟ ਨਾ ਆਵੇ। ਪਰ ਉੱਚੇ ਉੱਚੇ ਬੁੰਗੇ ਅਤੇ ਉੱਚੀ ਪਾਣੀ ਦੀ ਟੈਂਕੀ ਵਿੱਚ ਸੁਭੇਗ ਸਿੰਘ ਨੇ ਕੰਧਾਂ ਵਿੱਚ ਮੋਰੀਆਂ ਕਰਕੇ ਸਾਬਕਾ ਫੌਜੀਆਂ ਅਤੇ ਭਾਰੀ ਮਸ਼ੀਨ ਗੰਨਾਂ ਲਈ ਜ਼ਬਰਦਸਤੀ ਮੋਰਚਾਬੰਦੀ ਕੀਤੀ ਸੀ। ਸਾਨੂੰ ਅਖੀਰ ਤੱਕ KS ਬਰਾੜ ਲਿਖਦਾ ਕਿ ਕੁਲਦੀਪ ਸਿੰਘ ਬਰਾੜ ਕਹਿੰਦਾ ਵੀ ਇਹ ਮੋਰਚਾਬੰਦੀ ਦਾ ਪਤਾ ਹੀ ਨਹੀਂ ਲੱਗਿਆ। ਬਾਹਰੋਂ ਦੂਰਬੰਦ ਰਾਹੀਂ ਜਿਹੜਾ ਦੇਖਿਆ ਅਸੀਂ, ਜਿਹੜੀ ਚੀਜ਼ ਦੂਰ ਦੀਆਂ ਨੇੜੇ ਦਿਖਾਉਣ ਵਾਲਾ ਯੰਤਰ ਆ ਦੂਰਬੀਨ, ਉਦੋਂ ਪਤਾ ਲੱਗਾ ਵੀ ਇੱਥੇ ਤਾਂ ਮੋਰਚਾ ਤਾਂ ਕੋਈ ਬੰਦਾ ਵੀ ਨਹੀਂ ਦੱਸਦਾ, ਜੋ ਸਾਡੇ ਮੁਤਾਬਕ ਵੀ ਉੱਥੇ ਕੋਈ ਨਹੀਂ ਸੀ। ਪਰ ਜਦੋਂ ਸਾਡੇ ਕਮਾਂਡੋਆਂ ਦੀ ਮੌਤ ਦੀ ਹਨੇਰੀ ਝੁੱਲੀ, ਇਹਨਾਂ ਤਿੰਨਾਂ ਥਾਵਾਂ ਤੋਂ ਹੀ ਗੋਲੀਆਂ ਆਈਆਂ। ਸਾਡੇ ਕਮਾਂਡੋਆਂ ਨਾਲ 1919 ਵਿੱਚ ਜਲ੍ਹਿਆਂ ਵਾਲੇ ਬਾਗ ਦੀ ਘਟਨਾ ਹੋ ਗਈ ਆ, ਵੀ ਭੱਜਣ ਨੂੰ ਕੋਈ ਥਾਂ ਨਹੀਂ ਮਿਲਿਆ ਉਹਨਾਂ ਨੂੰ। ਇੰਨੀ ਦੂਰ ਤੱਕ ਮਾਰ ਕਰਨ ਵਾਲੀਆਂ ਗੋਲੀਆਂ, ਜਿਹਦੇ ਕਰਕੇ ਉਹ ਆਤਮ ਸਮਰਪਣ ਕਰਕੇ ਸ਼ਹੀਦੀ ਦਾ ਜਾਮ ਪੀ ਗਏ। ਉੱਥੇ ਕਮਾਂਡੋਆਂ ਦੀ ਵਾਂਗਡੋਰ ਸੰਭਾਲ ਰਹੇ ਜਰਨੈਲ ਅਖੀਰਲੇ ਪਲ ਤੱਕ ਜ਼ਖਮੀ ਹਾਲਤ ਵਿੱਚ ਸਾਨੂੰ ਜਾਣਕਾਰੀ ਦਿੰਦੇ ਰਹੇ, ਅਤੇ ਜਾਣਕਾਰੀ ਦਿੰਦੇ ਦਿੰਦੇ ਵੀ ਉਹ ਸਦਾ ਦੀ ਨੀਂਦ ਸੌਂ ਗਏ। ਸਾਡੇ ਵਾਇਰਲੈਸ ਸੈੱਟ ਦੇ ਸੰਪਰਕ ਟੁੱਟ ਗਏ, ਸਾਨੂੰ ਇਹ ਵੀ ਨਾ ਦੱਸ ਸਕੇ ਕਿ ਇਹ ਗੋਲੀ ਉਹਨਾਂ 'ਤੇ ਕਿੱਧਰੋਂ ਆ ਰਹੀ ਆ। ਹੁਣ ਤੱਕ 2988 ਜਵਾਨ ਮਾਰੇ ਗਏ। ਹੁਣ ਸਾਨੂੰ ਪਤਾ ਲੱਗ ਗਿਆ ਕਿ ਜੰਗ ਜਿੱਤਣੀ ਕੋਈ ਸੌਖੀ ਨਹੀਂ ਸੀ।
ਅਸੀਂ ਤਾਂ ਕਹਿੰਦੇ ਸੀ ਕਿ ਇਹ 15 ਮਿੰਟ ਹੀ ਲੱਗਣਗੇ, ਪਰ ਅਸਲੀ ਕਾਰਵਾਈ ਕਰਦਿਆਂ ਤਾਂ 11 ਘੰਟੇ ਲੱਗ ਗਏ। ਭਾਵੇਂ ਇਹ ਚੀਜ਼ ਕਹਿਣ ਨੂੰ, ਲਿਖਣ ਨੂੰ, ਸੁਣਨ ਨੂੰ ਥੋੜ੍ਹਾ ਟਾਈਮ ਲੱਗਿਆ, ਪਰ ਗੁਰੂ ਪਿਆਰੀ ਸੰਗਤ ਜੀ ਜਦੋਂ ਇਹ ਆਪਰੇਸ਼ਨ ਹੋਇਆ ਉਦੋਂ ਬਰਾੜ ਕਹਿੰਦਾ ਵੀ ਸਾਨੂੰ 11 ਘੰਟੇ ਲੱਗ ਗਏ, ਫਿਰ ਵੀ ਸਾਡੇ ਹੱਥ ਕੁਝ ਨਹੀਂ ਆਇਆ। ਫਿਰ ਅਸੀਂ ਸਾਰੀ ਮੋਰਚਾਬੰਦੀ ਜਾਣਨ ਲਈ ਦੁਬਾਰਾ ਵਿਚਾਰਾਂ ਕੀਤੀਆਂ ਅਤੇ ਸੰਪਰਕ ਬਣਾਇਆ, ਰਾਜੀਵ ਗਾਂਧੀ ਨੂੰ ਸਾਰੀ ਗੱਲਬਾਤ ਦੱਸੀ ਗਈ ਆ। ਸਾਨੂੰ ਵੱਡਾ ਡਰ ਸੀਗਾ ਵੀ ਜੇਕਰ ਪੰਜਾਬ ਦੇ ਵਿੱਚ ਬਗਾਵਤ ਉੱਠ ਖਲੋਤੀ ਤਾਂ 1947 ਵਾਲੀ ਘਟਨਾ ਵਾਪਰ ਜੂਗੀ, ਪਰ ਇੱਥੇ ਕੇਂਦਰ ਸਰਕਾਰ ਨੇ ਬਹੁਤ ਸਿਆਣੀ ਇੱਕ ਚਾਲ ਚੱਲੀ। ਉਹਨੇ ਕੀ ਕੀਤਾ ਕਿ 700 ਉਹ ਪੰਜਾਬੀ ਇਕੱਠੇ ਕੀਤੇ ਜਿਹੜੇ ਥਾਣਿਆਂ ਦੇ ਵਿੱਚ ਜਾ ਕੇ ਮੁਖਬਰੀ ਦਾ ਕੰਮ ਕਰਦੇ ਸੀ, ਉਹਨਾਂ ਨੂੰ ਸਮਝਾਇਆ ਕਿ ਪੰਜਾਬ ਦੇ ਸਾਰੇ ਪਿੰਡਾਂ 'ਚ ਖਿੱਲਰ ਜੋ, ਉਹਨਾਂ ਨੂੰ ਸਪੈਸ਼ਲ ਆਈਡੈਂਟੀ ਕਾਰਡ ਦਿੱਤੇ ਗਏ ਤਾਂ ਜੋ ਪੁਲਿਸ ਅਤੇ ਫੌਜ ਲਈ ਕੋਈ ਅੜਿੱਚਣ ਨਾ ਬਣਨ, ਕੋਈ ਅੜਿੱਕਾ ਨਾ ਪੈ ਜੇ। ਸਭ ਨੇ ਪਿੰਡਾਂ ਵਿੱਚ ਜਾ ਕੇ ਕਹਿਣਾ ਸ਼ੁਰੂ ਕੀਤਾ ਸੀ ਅਤੇ ਫੌਜ ਨੇ ਹਰਿਮੰਦਰ ਸਾਹਿਬ 'ਤੇ ਹਮਲਾ ਕਰ ਦਿੱਤਾ ਹੈ। ਭਿੰਡਰਾਂ ਵਾਲੇ ਸੰਤ ਨੇ ਸਭ ਨੂੰ ਛੇਤੀ ਤੋਂ ਛੇਤੀ ਅੰਮ੍ਰਿਤਸਰ ਪਹੁੰਚਣ ਲਈ ਕਿਹਾ ਹੈ, ਕਿਉਂਕਿ ਅਗਰ ਪੰਜਾਬ ਦੀ ਇਹ ਜਵਾਨੀ ਪਿੰਡਾਂ ਵਿੱਚ ਬੈਠੀ ਰਹਿੰਦੀ ਤਾਂ ਜ਼ਰੂਰ ਪਰਲੋ ਮਚਾ ਸਕਦੇ ਸੀ। ਸੋ ਸਾਰੀ ਫੌਜ ਨੂੰ ਆਰਡਰ ਕੀਤਾ ਗਿਆ ਵੀ ਜੋ ਵੀ ਲੋਕਾਂ ਦੇ ਜਿੱਥੇ ਅੰਮ੍ਰਿਤਸਰ ਨੂੰ ਆ ਰਹੇ ਹਨ ਉਹਨਾਂ ਨੂੰ ਕਿਤੇ ਵੀ ਨਾ ਰੋਕਿਆ ਜਾਵੇ। ਜਦੋਂ ਇਹ ਜਿੱਥੇ ਅੰਮ੍ਰਿਤਸਰ ਤੋਂ 20 ਕਿਲੋਮੀਟਰ ਤੱਕ ਆ ਜਾਣਗੇ ਉਦੋਂ ਡਾਂਗਾਂ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਵੇ ਅਤੇ 12 ਘੰਟੇ ਖੇਤਾਂ ਦੇ ਵਿੱਚ ਲਗਾਤਾਰ ਬਿਠਾਏ ਜਾਣ, ਕਿਉਂਕਿ ਜਦੋਂ ਇਹ ਲੋਕ ਥੱਕੇ ਟੁੱਟੇ ਅੰਮ੍ਰਿਤਸਰ ਪਹੁੰਚਣੇ ਸੀ ਫੌਜ ਵੱਲੋਂ ਇਹਨਾਂ ਦੀ ਪਟਾਈ ਹੋਣੀ ਸੀ, ਉਦੋਂ ਬਾਅਦ 12 ਘੰਟੇ ਹੋਰ ਇਹਨਾਂ ਨੂੰ ਦੁੱਖ ਝੱਲਣਾ ਪੈਣਾ ਸੀ। ਇਹਨਾਂ ਨੂੰ ਆਪਣੇ ਘਰ ਜਾਂਦਿਆਂ 2 ਦਿਨ ਤਾਂ ਲੱਗ ਹੀ ਜਾਣੇ ਸੀਗੇ। ਸੋ ਇਸ ਕਰਕੇ 5-5 ਦਿਨਾਂ ਦੇ ਪਿੱਛੋਂ ਪੂਰੇ ਥੱਕੇ ਹਾਰੇ ਘਰ ਪਹੁੰਚਣਾ ਸੀ, ਉਦੋਂ ਤੱਕ ਬਲਿਊ ਸਟਾਰ ਆਪਰੇਸ਼ਨ ਪੂਰੀ ਤਰ੍ਹਾਂ ਮੁੱਕ ਜਾਣਾ ਸੀਗਾ। ਸਰਕਾਰ ਨੇ ਗਦਾਰਾਂ ਦੇ ਨਾਲ, ਸਾਡੇ ਹੀ ਵਿੱਚੋਂ ਗਦਾਰ ਸੀਗੇ ਜਿਹੜੇ, ਉਹਨਾਂ ਨਾਲ ਮਿਲ ਕੇ ਚਾਲ ਚੱਲੀ ਆ। ਅਤੇ ਦੂਜੀ ਗੱਲ, ਪੰਜਾਬ ਦੇ ਵਿੱਚੋਂ ਬਗਾਵਤ ਹੋਣ ਦਾ ਡਰ ਮੁੱਕ ਜਾਣਾ ਸੀ। ਕੇਂਦਰ ਸਰਕਾਰ ਨੂੰ ਇਹ ਚਾਲ ਦੇ ਫੇਲ ਹੋਣ ਦੇ 90% ਚਾਂਸ ਲੱਗਦੇ ਆ, ਕਿਉਂਕਿ ਭਿੰਡਰਾਂ ਵਾਲਾ ਆਪਣੇ ਭਾਸ਼ਣਾਂ ਵਿੱਚ ਕਹਿੰਦਾ ਸੀ ਜਦੋਂ ਅਕਾਲ ਤਖ਼ਤ 'ਤੇ ਹਮਲਾ ਹੋਇਆ ਇੱਧਰ ਨੂੰ ਕੋਈ ਨਾ ਆਵੇ, ਪਿੰਡਾਂ ਵਿੱਚ ਬੈਠੀ ਸੰਗਤ ਉੱਥੇ ਹੀ ਗੁਰੂ ਘਰ ਦੇ ਨਿੰਦਕਾਂ ਨੂੰ ਸੋਧ ਦੇਵੇ। ਪਰ ਭਿੰਡਰਾਂ ਵਾਲੇ ਦੀ ਇਸ ਗੱਲ ਨੂੰ ਫੇਲ ਕਰਨ ਵਾਸਤੇ ਕੁਝ ਕਹਾਣੀਆਂ ਵੀ ਝੂਠੀਆਂ ਘੜੀਆਂ ਗਈਆਂ, ਜੋ ਕਿ 7000 ਮੁਖਬਰਾਂ ਨੂੰ ਲੋਕਾਂ ਵਿੱਚ ਸੁਣਾਉਣ ਵਾਸਤੇ ਦਿੱਤੀਆਂ ਗਈਆਂ। ਸਭ ਤੋਂ ਵੱਡਾ ਹਥਿਆਰ ਇਹ ਵਰਤਿਆ ਗਿਆ, ਇਹ ਜਿਹੜੇ ਝੂਠੇ ਬੰਦੇ ਸੀ ਉਹਨਾਂ ਨੂੰ ਪੀਲੇ ਰੰਗ ਦੇ ਗੋਲ ਪਰਨੇ ਬੰਨ੍ਹਣ ਵਾਸਤੇ ਕਿਹਾ ਗਿਆ, 1 ਫੁੱਟ ਦੀਆਂ ਕਿਰਪਾਨਾਂ ਉੱਪਰ ਦੀ ਪਾਉਣ ਲਈ ਕਿਹਾ ਗਿਆ। ਕੁਝ ਕਹਾਣੀਆਂ ਸੁਣਾਈਆਂ ਗਈਆਂ, ਉਹਨਾਂ ਵਿੱਚੋਂ ਇੱਕ ਇਹ ਸੀ ਕਿ ਤੁਸੀਂ ਕਹਿਣਾ ਸੀ ਅਕਾਲ ਤਖ਼ਤ ਵਿੱਚੋਂ ਬਚ ਕੇ ਨਿਕਲੇ ਹਾਂ। ਭਿੰਡਰਾਂ ਵਾਲਾ ਫੌਜ ਦੀਆਂ ਅੱਖਾਂ ਵਿੱਚ ਮਿੱਟੀ ਪਾ ਕੇ ਪਾਕਿਸਤਾਨ ਨਿਕਲ ਗਿਆ। ਸਭ ਸੰਗਤ ਨੂੰ ਹਰਿਮੰਦਰ ਸਾਹਿਬ ਦੀ ਬੇਅਦਬੀ ਰੋਕਣ ਲਈ ਅੰਮ੍ਰਿਤਸਰ ਆਉਣ ਲਈ ਕਿਹਾ ਗਿਆ ਹੈ। ਸੋ ਇਹ ਸਕੀਮ ਬੜੀ ਕਾਮਯਾਬ ਹੋਈ, ਲੋਕ ਜਿਹੜੇ ਸੀਗੇ ਭਾਵੁਕ ਹੋ ਕੇ ਵੀ ਹੀਰਾਂ ਘੱਤ ਕੇ ਅੰਮ੍ਰਿਤਸਰ ਆਉਣ ਲੱਗੇ ਆ। ਅੱਗੋਂ ਫੌਜ ਦੀ ਕੁੱਟ ਪੈਂਦੀ ਆ, ਹਵਾਈ ਫਾਇਰਿੰਗ ਕਰਕੇ ਗੋਲੀ ਦਾ ਡਰਾਵਾ ਦਿੱਤਾ ਜਾਂਦਾ, ਘਰੇ ਵਾਪਸ ਮੁੜ ਦਿੱਤੇ ਜਾਂਦੇ। ਸੋ ਭਿੰਡਰਾਂ ਵਾਲੇ ਦੇ ਭਾਸ਼ਣ ਸਰਕਾਰ ਨੇ ਬੇਅਸਰ ਕਰ ਦਿੱਤੇ ਸੀਗੇ। ਇਹ ਸਕੀਮ ਇਸ ਕਰਕੇ ਘੜੀ ਗਈ ਕਿਉਂਕਿ ਅਸੀਂ ਆਪਣੀਆਂ ਕਾਰਵਾਈਆਂ ਵਿੱਚ ਬੁਰੀ ਤਰ੍ਹਾਂ ਹਾਰ ਗਏ ਸੀ, ਪੰਜਾਬ ਦੇ ਵਿੱਚ ਬਗਾਵਤ ਦੀ ਬਲਾਂ ਦਾ ਇਲਾਜ ਲੱਭ ਲਿਆ ਸੀ। ਸੋ ਹੁਣ ਆਪਾਂ ਗੱਲ ਕਰੀਏ ਹਮਲੇ ਦੀ। 3 ਜੂਨ ਦੀ ਸਵੇਰ ਹੋ ਚੁੱਕੀ ਸੀ, ਸਾਰੀ ਰਾਤ ਮੌਤ ਦਾ ਤਾਂਡਵ ਹੁੰਦਾ ਰਿਹਾ। ਹੁਣ ਅਸੀਂ ਦੁਬਾਰਾ ਗਲਤੀ ਨਹੀਂ ਕਰ ਸਕਦੇ ਸੀ। ਸਭ ਤੋਂ ਪਹਿਲਾਂ ਗੱਲ ਧਿਆਨ ਵਿੱਚ ਲਿਆਂਦੀ ਗਈ ਵੀ ਮੋਰਚਿਆਂ ਦੀ ਸਾਡੇ ਕੋਲ ਸਹੀ ਜਾਣਕਾਰੀ ਨਹੀਂ ਹੈਗੀ। ਦੂਜੀ ਗੱਲ, ਸੁਭੇਗ ਸਿੰਘ ਸਾਡੀ CID ਨੂੰ ਬੁੱਧੂ ਬਣਾਉਣ ਲਈ ਦੇਸੀ ਹਥਿਆਰ ਆਮ ਜਨਤਕ ਰੂਪ ਵਿੱਚ ਦਿਖਾ ਕੇ ਹਾਥੀ ਦੇ ਦੰਦਾਂ ਵਾਲੀ ਗੱਲ ਕੀਤੀ ਉਹਨੇ ਸਾਡੇ ਨਾਲ, ਕਿਉਂਕਿ ਮਾਰੇ ਗਏ ਫੌਜੀ ਜਵਾਨਾਂ ਦੇ ਸਰੀਰਾਂ ਵਿੱਚੋਂ ਟੈਂਕ ਉੱਪਰ ਬੀੜਨ ਵਾਲੀਆਂ ਮਸ਼ੀਨ ਗੱਲਾਂ ਦੀਆਂ ਗੋਲੀਆਂ ਕੱਢੀਆਂ ਗਈਆਂ ਸੀਗੀਆਂ, ਜੋ ਹੁਣ ਸਿੱਧਾ ਅੰਦਰ ਜਾਣਾ ਆਤਮ ਹੱਤਿਆ ਕਰਨ ਦੇ ਬਰਾਬਰ ਸੀ। ਸੋ ਨਵੀਂ ਸਕੀਮ ਦੇ ਮੁਤਾਬਕ ਬੁਲਟ ਪਰੂਫ ਗੱਡੀਆਂ ਮੰਗਾਉਣ ਦਾ ਵਿਚਾਰ ਕੀਤਾ। ਬੈਠਣ ਵਾਲੇ ਜਵਾਨਾਂ ਨੂੰ ਰੂਸ ਵਿੱਚ ਬਣੀਆਂ ਜੈਕਟਾਂ ਜੋ ਕਿ ਸਿਰ ਤੋਂ ਲੈ ਕੇ ਪੈਰਾਂ ਤੱਕ ਗੋਲੀ ਦੀ ਮਾਰ ਰੋਕਦੀਆਂ ਸੀ, ਉਹ ਪਵਾ ਕੇ ਤੇਜਾ ਸਿੰਘ ਸਮੁੰਦਰੀ ਹਾਲ ਅਤੇ ਬਾਬਾ ਅਟੱਲ ਰਾਏ ਜੀ ਉਹਨਾਂ ਦੇ ਗੁਰਦੁਆਰੇ ਵੱਲ ਜਾਣ ਲਈ ਕਿਹਾ।
ਅਤੇ ਪਰਕਰਮਾ ਦੇ ਉੱਤਰੀ ਅਤੇ ਦੱਖਣੀ ਪਾਸੇ ਬਾਲਕੋਨੀਆਂ ਵਿੱਚ ਭੇਜਿਆ ਗਿਆ ਕਿਉਂਕਿ ਸਾਰੇ ਪਾਸੇ ਮੋਰਚਾਬੰਦੀ ਜਿਹੜੀ ਸੀ ਪਰ ਇਹ ਪਾਸੇ ਥੋੜ੍ਹੀ ਘੱਟ ਸੀਗੀ। ਇੱਥੇ ਕਿਹਾ ਗਿਆ ਵੀ ਇੱਕ ਜ਼ਹਿਰੀਲੀ ਗੈਸ ਛੱਡੀ ਜਾਵੇ, ਉਦੋਂ ਬਾਅਦ ਗ੍ਰਨੇਡ ਸੁੱਟੇ ਜਾਣ, ਬਾਅਦ ਵਿੱਚ ਫਾਇਰਿੰਗ ਕੀਤੀ ਜਾਵੇ। ਇਸ ਤੋਂ ਬਾਅਦ ਗ੍ਰਨੇਡ ਸੁੱਟੇ ਜਾਣਗੇ ਕਿਉਂਕਿ ਦੁਸ਼ਮਣ ਦੇ ਘਰੇ ਜੇ ਖੜਨ ਨੂੰ ਥਾਂ ਬਣ ਜਾਵੇ ਬੈਠਣ ਜੋਗਾ ਤਾਂ ਆਪੇ ਹੀ ਬਣ ਜਾਂਦਾ। ਦੁਪਹਿਰ ਦੇ 12 ਵਜੇ ਤੱਕ 33 ਬੁਲਟ ਪਰੂਫ ਗੱਡੀਆਂ ਪ੍ਰਕਰਮਾ ਵਿੱਚ ਲਾਈਆਂ ਗਈਆਂ। ਸੰਗਤ ਜੀ, ਗੱਡੀਆਂ ਉਤਰਨ ਸਾਰ ਹੀ ਉਹਨਾਂ 'ਤੇ ਅੰਨੇਵਾਹ ਗੋਲੀ ਸ਼ੁਰੂ ਹੋ ਗਈ, ਪਰ ਗੱਡੀਆਂ ਅਕਾਲ ਤਖ਼ਤ ਦੀ ਬਜਾਏ ਲੰਗਰ ਹਾਲ ਦੇ ਵੱਲ ਮੋੜੀਆਂ ਗਈਆਂ। ਸਾਨੂੰ ਦਿੱਲੀ ਤੋਂ ਮੁੜ ਮੁੜ ਹਦਾਇਤ ਕੀਤੀ ਜਾ ਰਹੀ ਸੀ ਅਕਾਲੀ ਆਗੂਆਂ ਦਾ ਪੂਰਾ ਪੂਰਾ ਖਿਆਲ ਰੱਖਿਆ ਜਾਵੇ, ਕਿਸੇ ਵੀ ਤਰ੍ਹਾਂ ਉਹਨਾਂ ਨੂੰ ਸੁਰੱਖਿਅਤ ਕੱਢਿਆ ਜਾਵੇ। ਸੋ ਜ਼ਹਿਰੀਲੀ ਗੈਸ ਨਾਲ ਅਕਾਲੀ ਆਗੂਆਂ ਦਾ ਨੁਕਸਾਨ ਹੋ ਸਕਦਾ ਸੀ, ਇਸ ਕਰਕੇ ਹੋਸਟਲ ਸਮੂਹ ਜਿੱਥੇ ਅਕਾਲੂ ਆਗੂ ਲੁਕੇ ਹੋਏ ਸੀਗੇ ਇੱਥੇ ਜ਼ਹਿਰੀਲੀ ਗੈਸ ਛੱਡਣ ਦਾ ਸੁਝਾਅ ਛੱਡ ਦਿੱਤਾ ਅਤੇ ਬ੍ਰਹਮ ਬੂਟਾ ਅਖਾੜਾ ਅਤੇ ਹੋਟਲ ਟੈਂਪਲ ਵਿਊ 'ਤੇ ਹਮਲਾ ਕਰਨ ਦਾ ਹੁਕਮ ਦਿੱਤਾ ਗਿਆ। ਬੁਲਟ ਪਰੂਫ ਗੱਡੀਆਂ ਦੇ ਟਾਇਰਾਂ ਲਈ ਰੇਲ ਗੱਡੀ ਦੇ ਚੱਕਿਆਂ ਦੀ ਵਰਤੋਂ ਕੀਤੀ ਗਈ। ਜਦੋਂ ਇਹ ਗੱਡੀਆਂ ਬ੍ਰਹਮ ਬੂਟਾ ਅਖਾੜਾ ਅਤੇ ਹੋਟਲ ਟੈਂਪਲ ਵਿਊ ਦੇ ਨੇੜੇ ਪਹੁੰਚੀਆਂ, ਇਹਨਾਂ ਨੇ ਛੋਟੀਆਂ ਗੰਨਾਂ ਨਾਲ ਜ਼ਹਿਰੀਲੀ ਗੈਸ ਦੇ ਗੋਲੇ ਅੰਦਰ ਸੁੱਟੇ ਆ ਅਤੇ ਬਾਅਦ ਵਿੱਚ ਗ੍ਰਨੇਡ ਸੁੱਟੇ ਆ। ਜਦੋਂ ਜ਼ਹਿਰੀਲੀ ਗੈਸ ਦੇ ਗੋਲੇ ਅੰਦਰ ਸੁੱਟੇ ਤਾਂ ਇਹਨਾਂ ਸਿੰਘਾਂ ਦੇ ਵੱਲੋਂ ਬੜੀ ਫੁਰਤੀ ਦੇ ਨਾਲ ਅੰਦਰੋਂ ਬਾਹਰ ਪ੍ਰਕਰਮਾ ਵਿੱਚ ਸੁੱਟੇ ਕੁਝ ਗੋਲੇ ਬਿਲਡਿੰਗ ਦੇ ਬਾਹਰਲੇ ਪਾਸੇ ਦੋ ਪਾਸੜ ਚੱਲਦੀ ਗੋਲੀ ਲੱਗਣ ਕਰਕੇ ਫਟ ਕੇ ਸਾਡੇ ਹੀ ਜਵਾਨਾਂ ਦੀਆਂ ਗੱਡੀਆਂ ਉੱਪਰ ਡਿੱਗ ਪਏ, ਜਿਹਦੇ ਕਰਕੇ ਸਾਨੂੰ ਗੱਡੀਆਂ ਅੱਗੇ ਪਿੱਛੇ ਕਰਨੀਆਂ ਪਈਆਂ। ਸੋ ਲਗਾਤਾਰ ਗ੍ਰਨੇਡ ਅਤੇ ਜ਼ਹਿਰੀਲੀ ਗੈਸ ਦੇ ਗੋਲੇ ਸੁੱਟਣ ਕਰਕੇ ਕੁਝ ਇਹਨਾਂ ਦੇ ਸਿੰਘ ਆ ਜਿਹੜੇ ਮਾਰੇ ਗਏ ਆ, ਕੁਝ ਤਹਿਖਾਨਿਆਂ ਵਿੱਚ ਜਾ ਕੇ ਲੁਕੇ ਆ। ਜਦੋਂ ਸਾਡੇ ਜਵਾਨਾਂ ਨੂੰ ਅੰਦਰੋਂ ਗੋਲੀ ਰੁਕਣ ਦੀ ਤਸੱਲੀ ਹੋ ਗਈ ਤਾਂ 19 ਗੱਡੀਆਂ ਵਿੱਚ ਮੂੰਹ ਵਿੱਚ ਆਕਸੀਜਨ ਦੇ ਮੁਕਟ ਪਾਈ 93 ਜਵਾਨ ਅੰਦਰ ਦਾਖਲ ਹੋਏ ਆ, ਅੰਦਰ ਪਈਆਂ ਲਾਸ਼ਾਂ ਦੇਖੀਆਂ। ਉਦੋਂ ਬਾਅਦ ਦੂਜੇ 62 ਜਵਾਨ ਦਾਖਲ ਹੋਏ ਆ। ਇਵੇਂ ਫਿਰ ਵਾਇਰਲੈਸ ਸੈੱਟ ਦੇ ਬਣੇ ਸੰਪਰਕ ਰਾਹੀਂ ਹੋਰ ਗੱਡੀਆਂ ਭੇਜਣ ਦਾ ਯਤਨ ਕੀਤਾ ਗਿਆ। ਪਤਾ ਲੱਗਿਆ ਵੀ ਸਿੰਘਾਂ ਕੋਲ ਵੀ ਬੁਲਟ ਪਰੂਫ ਜੈਕਟਾਂ ਪਾਈਆਂ ਵਾ। ਉਹਨਾਂ ਨੇ ਤੁਰੰਤ ਵਾਕੀ ਟਾਕੀ ਰਾਹੀਂ ਸੁਭੇਗ ਸਿੰਘ ਨੂੰ ਦੱਸਿਆ ਅਤੇ ਸੁਭੇਗ ਸਿੰਘ ਨੇ ਕੋਈ ਕੋਡ ਵਰਤਿਆ ਅਤੇ ਇੱਧਰ ਸਾਡੀਆਂ 90 ਗੱਡੀਆਂ ਹੋਰ ਅੰਦਰ ਦਾਖਲ ਹੋ ਗਈਆਂ। ਉੱਧਰ ਸੁਭੇਗ ਸਿੰਘ ਦਾ ਹੁਕਮ ਪਾਉਂਦੇ ਸਾਰ ਤਹਿਖਾਨੇ ਦੇ ਵਿੱਚੋਂ ਕੁਝ ਸਿੰਘ ਆਏ ਆ, ਉਹਨਾਂ ਵਿੱਚੋਂ 2-4 ਨੇ ਫਾਇਰਿੰਗ ਸ਼ੁਰੂ ਕੀਤੀ ਆ। ਉਦੋਂ ਅਗਲੇ ਪਲ ਬਹੁਤ ਸ਼ਕਤੀਸ਼ਾਲੀ ਧਮਾਕਾ ਹੋਇਆ, ਇਹਦੇ ਧਮਾਕੇ ਨਾਲ ਬਿਲਡਿੰਗ ਦੇ ਲੈਂਟਰ ਤੱਕ ਹਿੱਲ ਗਏ, 155 ਜਵਾਨ ਮਾਰੇ ਗਏ ਆ। ਅਸਲ ਵਿੱਚ ਇਹ ਧਮਾਕੇ ਵਿੱਚ RDX ਦੀ ਵਰਤੋਂ ਕੀਤੀ ਗਈ, ਜਿਹੜਾ ਬੁਲਟ ਪਰੂਫ, ਤਾਂ ਕੀ ਗੱਲ ਕਹੀਏ ਆਪਾਂ ਬੁਲਟ ਪਰੂਫ ਦੀ, ਇਹਦਾ ਲੋਹੇ ਨੂੰ ਵੀ ਪਾੜ ਦਿੰਦੀ ਆ। ਉਦੋਂ ਬਾਅਦ ਅੱਤਵਾਦੀ ਜਿਹੜੇ ਸੀਗੇ ਸਿੰਘ ਖਾੜਕੂ ਆਪਣੇ ਲੱਕ ਦੁਆਲੇ RDX ਬੰਨ੍ਹ ਕੇ, ਬਰਾੜ ਨੇ ਲਿਖਿਆ ਆਪਣੀ ਕਿਤਾਬ ਦੇ ਵਿੱਚ, ਸਾਡੀਆਂ ਦੂਜੀਆਂ ਗੱਡੀਆਂ ਤੋਂ ਉੱਤਰ ਰਹੇ ਜਵਾਨਾਂ 'ਤੇ ਡਿੱਗਣ ਲੱਗੇ। ਧਮਾਕੇ ਇੰਨੇ ਜ਼ਬਰਦਸਤ ਸੀ ਸ਼ਹਿਰ ਦੇ 10 ਕਿਲੋਮੀਟਰ ਦੇ ਘੇਰੇ ਵਿੱਚ ਸੁਣੇ ਗਏ ਆ। ਸਾਡੇ ਜਵਾਨਾਂ ਵਿੱਚ ਘਬਰਾਹਟ ਫੈਲ ਗਈ, ਪਿੱਛੇ ਭੇਜੇ ਜਵਾਨਾਂ ਵਿੱਚੋਂ ਅੱਤਵਾਦੀਆਂ ਵੱਲੋਂ ਆਪਣੇ ਦੁਆਲੇ RDX ਬੰਨ੍ਹ ਕੇ ਸਿੰਘਾਂ ਨੂੰ ਇਹ ਅੱਤਵਾਦੀ ਲਿਖਿਆ ਕਿਤਾਬ ਦੇ ਵਿੱਚ ਇਹਨੇ, ਆਪਾਂ ਸਿੰਘਾਂ ਨੂੰ ਅੱਤਵਾਦੀ ਨਹੀਂ ਕਹਿੰਦੇ ਪਰ ਇਹ ਤਾਂ ਕਹਿੰਦੇ ਹੀ ਆ ਨਾ। ਤਾਂ ਸਿੰਘਾਂ ਨੇ ਆਪਣੇ ਲੱਕ ਦੇ ਨਾਲ ਇਰਦ ਗਿਰਦ RDX ਬੰਨ੍ਹ ਕੇ ਉੱਪਰ ਡਿੱਗੇ ਅਤੇ 77 ਜਵਾਨ ਇਹਨਾਂ ਦੇ ਹੋਰ ਮਾਰਤੇ ਆ। ਬਾਕੀ ਜਵਾਨ ਗੱਡੀਆਂ ਨੂੰ ਪਿਛਾਂਹ ਲਿਜਾ ਕੇ ਸੁਰੱਖਿਅਤ ਹੋਏ, ਪਰ ਗੱਡੀਆਂ ਦੇ ਟਾਇਰ ਲੋਹੇ ਹੋਣ ਕਰਕੇ ਉਹ ਬਾਹਰ ਪੌੜੀਆਂ ਨਹੀਂ ਸੀ ਚੜ੍ਹ ਸਕਦੇ। ਸੋ ਬਾਅਦ ਵਿੱਚ ਇੰਨੀ ਖੱਜਲ ਖੁਆਰੀ ਤੋਂ ਬਾਅਦ ਕਿੱਲਾਂ ਵਾਲੇ ਲੋਹੇ ਦੇ ਟਾਇਰਾਂ ਵਾਲੀਆਂ ਗੱਡੀਆਂ ਅੰਦਰ ਉਤਾਰੀਆਂ ਗਈਆਂ, ਦੂਜੀਆਂ ਗੱਡੀਆਂ ਨੂੰ ਧੱਕਾ ਲਾ ਕੇ ਬਾਹਰ ਕੱਢਿਆ ਗਿਆ। ਜਦੋਂ ਵੀ ਕੋਈ ਗੱਡੀ ਅੰਦਰ ਜਾਂਦੀ ਉਹਦੇ 'ਤੇ ਗੋਲੀਆਂ ਦਾ ਮੀਂਹ ਵਰਾ ਦਿੰਦੇ ਸੀ ਸਿੰਘ। ਸਾਡੀਆਂ 48 ਗੱਡੀਆਂ ਬ੍ਰਹਮ ਬੂਟਾ ਅਤੇ ਹੋਟਲ ਟੈਂਪਲ ਵਿਊ ਦੇ ਕੋਲ ਖੜੀਆਂ ਸੀ। ਹੁਣ ਤੱਕ ਸਾਡੇ ਕੁੱਲ 3,220 ਜਵਾਨ ਮਾਰੇ ਗਏ ਆ। ਕੀ ਅੱਜ ਪੜ੍ਹਨ ਵਾਲੇ ਸਰੋਤੇ ਗੱਲ ਦਾ ਜਵਾਬ ਦੇ ਦੇਣਗੇ ਵੀ ਇਹਨਾਂ 3,220 ਜਵਾਨਾਂ ਦਾ ਕੀ ਕਸੂਰ ਸੀਗਾ? ਉਹ ਕਿਤਾਬ ਦੇ ਵਿੱਚ ਲਿਖਦਾ, ਸ਼ਾਮ ਦੇ 3 ਵੱਜ ਗਏ ਆ, ਅਸੀਂ ਜੈਤ ਦੇ ਨੇੜੇ ਤਾਂ ਕੀ ਉਦਾਸੀ ਵਿੱਚ ਚਲੇ ਗਏ। ਮੈਂ ਝਿਜਕ ਹੋ ਕੇ ਨਾ
ਵੀ ਝਿਜਕ ਛੱਡ ਕੇ ਗੱਲ ਲਿਖੂੰਗਾ ਉਹ। ਕੁਲਦੀਪ ਬਰਾੜ ਕਹਿੰਦਾ ਹੈ ਵੀ ਇੰਜ ਲੱਗਦਾ ਵੀ ਜਿਵੇਂ ਵਘਿਆੜ ਨੇ ਸ਼ੇਰ ਦੇ ਮੂੰਹ ਵਿੱਚ ਹੱਥ ਪਾਲਿਆ ਹੋਵੇ। ਸਾਡੀ ਫੌਜ ਨੂੰ ਤਾਂ ਪਾਕਿਸਤਾਨ ਦੀ ਫੌਜ ਵੀ ਇੰਨਾ ਨੁਕਸਾਨ ਨਹੀਂ ਪਹੁੰਚਾ ਸਕਦੀ ਸੀ ਜਿੰਨਾ ਇਹਨਾਂ ਨੇ ਪਹੁੰਚਾ ਦਿੱਤਾ। ਇੰਨੀ ਫੌਜ ਨੂੰ 3 ਜੰਗਾਂ ਵਿੱਚ ਖੂੰਜੇ ਲਾਉਣ ਵਾਲਾ ਅਤੇ ਉਹਨੂੰ ਆਪਣੇ ਆਪ 'ਤੇ ਮਾਣ ਸੀਗਾ। ਜਨਰਲ ਵੈਦਿਆ ਨੇ ਕਿਹਾ ਕਿ ਅਗਰ ਸਾਡੀ ਫੌਜ ਇਸੇ ਤਰ੍ਹਾਂ ਹੀ ਮਰਦੀ ਰਹੀ ਤਾਂ ਪਾਕਿਸਤਾਨ ਅਤੇ ਚੀਨ ਦੇ ਸਾਹਮਣੇ ਸਾਡੀ ਬੇਇੱਜ਼ਤੀ ਹੋ ਜੂ, ਜਿਵੇਂ ਕਿਸੇ ਪਿਓ ਦੀ ਧੀ ਦੀ ਇੱਜ਼ਤ ਉਹਦੇ ਨੌਕਰ ਨੇ ਲੁੱਟ ਲਈ ਹੋਵੇ। ਇਹ ਤੋਂ ਚੰਗਾ ਹੋਵੇਗਾ ਅਸੀਂ ਫੌਜ ਤੋਂ ਅਸਤੀਫਾ ਦੇ ਕੇ ਹਿਮਾਚਲ ਦੇ ਪਹਾੜਾਂ ਵਿੱਚ ਜਾ ਬੈਠੀਏ। ਹੁਣ ਕਰੋ ਜਾਂ ਮਰੋ, ਪਰ ਸਾਡੇ ਸਾਹਮਣੇ ਮਜ਼ਬੂਤ ਬਿਲਡਿੰਗ ਸੀ, ਉਹਦੇ ਵਿੱਚ ਬੈਠੇ ਭਿੰਡਰਾਂ ਵਾਲੇ ਦੇ ਚੇਲੇ ਆਦਮੀ ਨਹੀਂ, ਉਹ ਤਾਂ ਇੱਕ ਫੌਜ ਹੀ ਆ ਜਿਹਨੂੰ ਮੌਤ ਦਾ ਕੋਈ ਡਰ ਨਹੀਂ, ਨਾ ਹੀ ਆਪਣੇ ਘਰਦਿਆਂ ਦਾ ਮੋਹ ਆ। ਇਸ ਕਰਕੇ ਨਾ ਹੀ ਕਿਸੇ ਦੁਨੀਆ ਦੀ ਖਾਹਿਸ਼ ਆ ਕਿਸੇ ਚੀਜ਼ ਦੀ, ਉਹ ਤਾਂ ਇੱਕ ਦੂਜੇ ਤੋਂ ਪਹਿਲਾਂ ਮਰਨਾ ਚਾਹੁੰਦੇ ਸੀ। ਉਹਨਾਂ ਨੂੰ ਇਹ ਭਰਮ ਸੀ ਕਿ ਇਸ ਤਰ੍ਹਾਂ ਉਹ 84 ਲੱਖ ਜੂਨਾਂ ਵਿੱਚ ਨਹੀਂ ਪੈਣਗੇ। ਉਹਨਾਂ ਦੀ ਕਮਾਨ ਇੱਕ ਤੇਜ਼ ਤਰਾਰ ਅਤੇ ਹੰਢਿਆ ਹੋਇਆ ਸਾਬਕਾ ਫੌਜੀ ਅਫਸਰ ਸੁਭੇਗ ਸਿੰਘ ਕਰ ਰਿਹਾ ਸੀਗਾ। ਸਾਨੂੰ ਇਹ ਸਮਝ ਨਹੀਂ ਸੀ ਆ ਰਹੀ ਵੀ ਕੀ ਕੀਤਾ ਕੀ ਜਾਵੇ, ਅਤੇ ਉਹ ਕਹਿਣ ਲੱਗਾ, ਬਰਾੜ ਕਹਿੰਦਾ, ਮੇਰੇ ਪੇਟ ਵਿੱਚ ਕੁਝ ਗਲਤ ਖਾਣ ਪੀਰ ਕਰਕੇ ਸਵੇਰ ਤੋਂ ਮੈਨੂੰ ਲੂਜ਼ ਮੋਸ਼ਨ ਹੋ ਗਏ ਸੀਗੇ। ਮੇਰੇ ਸਰੀਰ ਵਿੱਚ ਪਾਣੀ ਦੀ ਘਾਟ ਦਾ ਖਤਰਾ ਹੋਣ ਕਰਕੇ ਮੈਂ ਗਲੂਕੋਜ਼ ਦੀਆਂ ਬੋਤਲਾਂ ਲਵਾਈਆਂ, ਕਿਉਂਕਿ ਧੂੰਏ ਕਰਕੇ ਵਾਤਾਵਰਨ ਹੀ ਇੰਨਾ ਖਰਾਬ ਹੋ ਗਿਆ। ਅਖੀਰ ਜਦੋਂ 9 ਜੂਨ ਨੂੰ ਸਵੇਰੇ ਮੈਂ ਸਪੈਸ਼ਲ ਜਹਾਜ਼ ਰਾਹੀਂ ਚੰਡੀਗੜ੍ਹ ਗਿਆ, ਫਿਰ ਕਿਤੇ ਜਾ ਕੇ ਮੇਰੀ ਪੇਟ ਦੀ ਬਿਮਾਰੀ ਠੀਕ ਹੋਈ ਹੈ। 3 ਜੂਨ ਸ਼ਾਮ ਨੂੰ ਮੈਂ ਆਪਣੇ ਘਰ ਫੋਨ ਕੀਤਾ। ਮੇਰੀ ਪਤਨੀ ਫੋਨ ਦੇ ਉੱਪਰ ਦੁਖੀ ਹੋ ਰਹੀ ਸੀ। ਜਦੋਂ ਮੈਂ ਆਪਣੀਆਂ ਨੇੜੇ ਦੀਆਂ 4 ਰਿਸ਼ਤੇਦਾਰੀਆਂ ਵਿੱਚ ਫੋਨ ਕੀਤਾ, ਸਾਰੇ ਬੇਚੈਨ ਸੀਗੇ, ਮੈਨੂੰ ਆਪਣਾ ਵਿਚਾਰ ਰੱਖਣ ਲਈ ਕਹਿ ਰਹੇ ਸੀਗੇ, ਅਕਾਲ ਤਖ਼ਤ ਤੋਂ ਦੂਰ ਹੋਣ ਦੀ ਪ੍ਰੇਰਨਾ ਦੇ ਰਹੇ ਸੀ। ਪਰ ਮੈਨੂੰ ਇਹ ਭਿੰਡਰਾਂ ਵਾਲਾ ਜਿਹੜਾ ਸੰਤ ਆ ਉਹ ਲਿਖਦਾ ਬਰਾੜ ਕੇ ਮੈਨੂੰ ਗੁੱਸਾ ਆ ਰਿਹਾ ਸੀਗਾ ਵੀ ਇਹਨੇ ਆਪਣੇ ਚੇਲਿਆਂ ਨੂੰ ਕੀ ਸਿਖਾਇਆ, ਸੈਲਫ ਡਿਫੈਂਸ ਕਰਨੀ ਸਿਖਾਈ, ਆਤਮ ਸਮਰਪਣ ਕਰਨ ਦਾ ਨਾਂ ਵੀ ਨਹੀਂ ਲੈਂਦੇ, ਕੀ ਉਹਨਾਂ ਨੂੰ ਆਪਦੇ ਘਰਦਿਆਂ ਦਾ ਚੇਤਾ ਨਹੀਂ ਆਉਂਦਾ ਕਿ ਗੁਰਬਾਣੀ ਇਹ ਕਹਿੰਦੀ ਹੈ ਕਿ ਧਰਮ ਹੀ ਸਭ ਕੁਝ ਆ, ਆਪਣੇ ਬੱਚਿਆਂ ਨੂੰ ਭੁੱਲ ਜਾਓ, ਕਿ ਗੁਰਬਾਣੀ ਇਹ ਨਹੀਂ ਕਹਿੰਦੀ ਕਿ ਆਦਮੀ ਨੂੰ ਆਪਣੇ ਆਪ ਨੂੰ ਨਹੀਂ ਮਾਰਨਾ ਚਾਹੀਦਾ। ਗੁਰੂ ਅਰਜਨ ਦੇਵ ਜੀ ਤਾਂ 33 ਤਵੀ 'ਤੇ ਬੈਠ ਗਏ ਸੀ, ਰੱਬ ਦਾ ਭਾਣਾ ਉਹਨਾਂ ਨੇ ਮੰਨਿਆ ਸੀ, ਪਰ ਇਹ ਵਧੀਆ ਤੋਂ ਵਧੀਆ ਹਥਿਆਰ ਰੱਖ ਕੇ ਫੌਜ ਬਣਾਉਂਦੇ ਆ। 10ਵੇਂ ਗੁਰੂ ਜੀ ਨੇ ਸਿੱਖਾਂ ਨੂੰ ਅੰਮ੍ਰਿਤ ਛਕਾ ਕੇ ਕਿਰਪਾਨ ਰੱਖਣ ਲਈ ਕਿਹਾ ਸੀ, ਨਾ ਕਿ ਪਿਸਤੌਲ ਅਤੇ ਬੰਦੂਕਾਂ, ਕਿ ਗੁਰਬਾਣੀ ਇਹ ਕਹਿੰਦੀ ਆ ਤੁਸੀਂ ਧਰਮ ਲਈ ਸ਼ਹੀਦ ਹੋ ਕੇ 84 ਲੱਖ ਜੂਨਾਂ ਤੋਂ ਬਚ ਜਾਓਗੇ। ਪਰ ਮੇਰਾ ਇਹ ਵਿਚਾਰ ਆ ਕਿ 84 ਲੱਖ ਜੂਨਾਂ ਤਾਂ ਸਿਰਫ ਪਰਮਾਤਮਾ ਦਾ ਸਿਮਰਨ ਕਰਕੇ ਕੱਟੀਆਂ ਜਾ ਸਕਦੀਆਂ। ਤਾਂ ਇਵੇਂ ਕਿ ਇਸ ਜਿਹੜਾ ਬਰਾੜ ਆ ਉਹਨੇ ਆਪਦੇ ਗੁਰੂ ਪਿਆਰਿਓ ਇਹ ਵਿਚਾਰ ਜੇ ਪੇਸ਼ ਕੀਤੇ ਕਿਤਾਬ ਦੇ ਵਿੱਚ, ਤਾਂ ਉਹ ਆਪਾਂ ਨਹੀਂ ਇਹਨਾਂ ਨੂੰ ਮੰਨਦੇ, ਤਾਂ ਇਹ ਉਹਦੀ ਸੋਚ ਆ। ਤਾਂ ਇਸ ਕਰਕੇ ਉਹਨਾਂ ਨੇ ਸੰਤਾਂ 'ਤੇ ਬੜਾ ਦੁਖੀ ਹੋਣਾ ਕੀਤਾ ਵੀ ਇਹ ਕਿਉਂ ਨਹੀਂ ਹਥਿਆਰ ਸੁੱਟਦੇ ਸਾਡੇ ਅੱਗੇ, ਇਹ ਸਾਰੀਆਂ ਚੀਜ਼ਾਂ ਕੀਤੀਆਂ। ਇਸ ਤਰ੍ਹਾਂ ਜੀ ਫਿਰ ਇਹ ਸਾਰੀ ਕਾਰਵਾਈ ਹੋਈ ਆ। ਹੁਣ ਆਪਾਂ ਗੱਲ ਦਾ ਰੁੱਖ ਹਮਲੇ ਵੱਲ ਕਰੀਏ। ਜਦੋਂ ਇੰਨਾ ਕੁਝ ਸਾਡਾ ਨੁਕਸਾਨ ਹੋ ਗਿਆ ਕਿ ਇਸ ਬਰਾੜ ਕਹਿਣ ਲੱਗਾ, ਅਸੀਂ 100 ਜਵਾਨ ਸਿੱਖ ਪਲਟਨ ਦੇ ਸਮਝੌਤੇ ਲਈ ਭੇਜਣੇ ਚਾਹੇ ਵੀ ਕੁਝ ਜਵਾਨ ਭਿੰਡਰਾਂ ਵਾਲੇ ਨੂੰ ਸਮਝਾਉਣ ਲਈ ਹੋਣਗੇ, ਬਾਕੀ ਜਵਾਨ ਭਿੰਡਰਾਂ ਵਾਲੇ ਦੇ ਪੈਰੋਕਾਰਾਂ ਨੂੰ ਕਈ ਵੱਡੇ ਲਾਲਚ ਦੇ ਕੇ ਬਾਗੀ ਹੋਣ ਲਈ ਕਹਿਣਗੇ। ਇਵੇਂ ਦੀਆਂ ਮੀਟਿੰਗਾਂ ਹੋਈਆਂ, ਸੋ ਲਾਊਡ ਸਪੀਕਰ ਰਾਹੀਂ ਭਿੰਡਰਾਂ ਵਾਲੇ ਤੋਂ ਅਸੀਂ ਇਜਾਜ਼ਤ ਮੰਗੀ ਆ, ਉਹਨੇ ਸਾਨੂੰ ਹਰੀ ਝੰਡੀ ਦੇਤੀ ਆ। ਇੱਥੇ ਸਭ ਨੂੰ ਪਰੇਸ਼ਾਨੀ ਕਿਹੜੀ ਆਈ ਆ ਕਿ ਅੰਦਰ ਜਾਣ ਨੂੰ ਕੋਈ ਤਿਆਰ ਨਹੀਂ ਸੀ ਹੋ ਰਿਹਾ। ਅਖੀਰ ਅਸੀਂ ਪੁਲਿਸ ਦੇ ਮੁਖਬਰ ਜੋ ਕੇਸ ਦਾੜੀ ਰੱਖਦੇ ਸੀ ਉਹਨਾਂ ਨੂੰ ਅੰਦਰ ਜਾਣ ਲਈ ਤਿਆਰ ਕੀਤਾ। ਉਹ 7 ਵਜੇ ਅੰਦਰ ਭੇਜੇ ਆ, 1 ਘੰਟਾ ਅੰਦਰ ਰਹੇ ਆ। ਸਾਨੂੰ ਕਾਫੀ ਆਸ ਹੋ ਗਈ ਵੀ ਅਸੀਂ ਸ਼ਾਇਦ ਮਾੜੀ ਮੋਟੀ ਕੋਈ ਕਾਮਯਾਬੀ ਦੇਖ ਲਵਾਂਗੇ, ਵੀ ਸ਼ਾਇਦ ਪੈਸਿਆਂ ਦੇ ਕੇ ਭਿੰਡਰਾਂ ਵਾਲੇ ਸੰਤ ਨੂੰ ਖਰੀਦ ਲਈਏ। ਪਰ ਅਫਸੋਸ, ਭਿੰਡਰਾਂ ਵਾਲੇ ਸੰਤਾਂ ਨੇ ਸਿਰਫ ਉਹਨਾਂ ਨੂੰ ਦੁਰਘਾਰਾਂ ਪਾ ਕੇ ਵਾਪਸ ਭੇਜਿਆ। ਉਹਨਾਂ ਵਿੱਚ ਬੈਠੇ ਅਖੰਡ ਕੀਰਤਨੀ ਜੱਥੇ ਦੇ ਅੱਤਵਾਦੀਆਂ ਨੇ ਸਾਰਿਆਂ ਨੂੰ ਅਲਫ ਨੰਗਾ ਕਰਵਾ ਕੇ
ਜਰਨੇਟਰਾਂ ਦੇ ਵਿੱਚੋਂ ਕਾਲਾ ਜਿਹੜਾ ਤੇਲ ਹੁੰਦਾ ਕੱਢ ਕੇ ਉਹਨਾਂ ਦੇ ਮੂੰਹ ਅਤੇ ਸਾਰੇ ਸਰੀਰ 'ਤੇ ਉਹਨਾਂ ਨੂੰ ਆਪ ਲਾਉਣ ਦਾ ਹੁਕਮ ਦੇ ਦਿੱਤਾ ਅਤੇ ਬਿਜਲੀ ਫਿਟਿੰਗ ਵਾਲੀਆਂ ਤਾਰਾਂ ਨਾਲ ਹੱਥ ਪਿੱਛੇ ਬੰਨ੍ਹ ਕੇ ਲਾਈਨ ਵਾਰ ਬਾਹਰ ਤੋਰਤਾ। ਉਹ ਰਾਤ ਦੇ ਸਮੇਂ ਕਬਰਸਤਾਨ ਵਿੱਚ ਫਿਰਦੇ ਭੂਤਾਂ ਦੇ ਸਮਾਨ ਪ੍ਰਤੀਤ ਹੁੰਦੇ ਸੀ। ਕਈ ਦਿਨਾਂ ਦੀ ਸਾਡੀ ਫੌਜ ਦੇ ਦਿਮਾਗ ਵਿੱਚ ਪਈ ਉਦਾਸੀ ਇੱਕ ਹਾਸੇ ਜੇ ਵਿੱਚ ਬਦਲ ਗਈ। ਉਹ ਸਾਰੇ ਦੁਖੀ ਹੋਏ, ਸ਼ਰਮ ਨਾਲ ਆਪਣਾ ਮੂੰਹ ਸਿਰ ਲੁਕਾਉਣ ਦਾ ਯਤਨ ਕਰਦੇ ਸੀ। ਮੁਖਬਰ ਸੀਗੇ ਸੰਤਾਂ ਨੇ, ਫਿਰ ਜਿਹੜਾ ਅਖੰਡ ਕੀਰਤਨੀ ਜੱਥਾ ਸੀਗਾ ਉਹਨਾਂ ਨੇ ਸਜ਼ਾ ਦਿੱਤੀ ਆ। ਉਹਨਾਂ ਨੂੰ ਫਿਰ ਗੱਡੀਆਂ ਵਿੱਚ ਲੱਦ ਕੇ ਸਹੀ ਥਾਂ 'ਤੇ ਲਿਜਾਇਆ ਗਿਆ। ਸੋ ਹੁਣ ਅਗਲੀ ਕਾਰਵਾਈ ਇਹ ਹੋਈ ਵੀ ਫੌਜ ਦੇ ਹੈਲੀਕਾਪਟਰਾਂ ਦੇ ਨਾਲ ਤਿਰਛੀ ਗੋਲੀ ਚਲਾਈ ਜਾਵੇ। ਉਹ ਭਿੰਡਰਾਂ ਵਾਲੇ ਦੇ ਆਦਮੀਆਂ ਨੂੰ ਪਤਾ ਹੀ ਨਾ ਲੱਗੇ ਸਿੰਘਾਂ ਨੂੰ ਵੀ ਗੋਲੀਆਂ ਕਿੱਧਰੋਂ ਆ ਰਹੀਆਂ, ਕਿੱਧਰ ਜਾ ਰਹੀਆਂ। ਇੱਕ ਜਹਾਜ਼ ਰਾਹੀਂ ਉੱਪਰੋਂ ਵੀਡੀਓ ਰਿਕਾਰਡਿੰਗ ਕੀਤੀ ਜਾਵੇ, ਇਹਦੇ ਕੈਮਰੇ ਨਾਲ ਸਾਰੀ ਰਾਤ ਵੀ ਇਹ ਨਿਗਰਾਨੀ ਰੱਖੀ ਜਾਵੇ। ਇਹ ਕੈਮਰਿਆਂ ਨਾਲ ਰਾਤ ਨੂੰ ਦੁਨੀਆ ਨੂੰ ਕੈਚ ਕੀਤਾ ਜਾ ਸਕਦਾ, ਤਾਂ ਜੋ ਪਤਾ ਲੱਗ ਸਕੇ ਵੀ ਜਨਰਲ ਸੁਭੇਗ ਸਿੰਘ ਨੇ ਕਿਹੜੀ ਕਿਹੜੀ ਜਗ੍ਹਾ ਖੁਫੀਆ ਮੋਰਚੇ ਲਾਏ ਆ। ਜੇ ਪਤਾ ਲੱਗ ਗਏ ਫਿਰ ਛੋਟੇ ਬੰਬਾਂ ਨਾਲ ਉਹਨਾਂ ਨੂੰ ਤਬਾਹ ਕੀਤਾ ਜਾਵੇ, ਅਤੇ ਉਦੋਂ ਬਾਅਦ ਹੈਲੀਕਾਪਟਰਾਂ ਨੂੰ ਇੱਕ ਸਿਕਿਉਰਿਟੀ ਵਜੋਂ ਵਰਤ ਕੇ ਫੌਜ ਨੂੰ ਹਰਿਮੰਦਰ ਸਾਹਿਬ ਉਤਾਰਿਆ ਜਾਵੇ। ਅਜੇ ਵਿਚਾਰਾਂ ਚੱਲ ਰਹੀਆਂ ਨੇ ਕਿ ਜਨਰਲ ਵੈਦਿਆ ਵੱਲੋਂ ਦਿੱਲੀ ਕੀਤੀ ਗੱਲਬਾਤ ਤੋਂ ਬਾਅਦ ਇੱਕ ਹੋਰ ਫੈਸਲਾ ਆ ਗਿਆ। ਉਹ ਕੀ ਸੀਗਾ? ਇੱਕ ਬਖਤਰਬੰਦ ਗੱਡੀ ਜੋ ਰੂਸ ਦੀ ਬਣੀ ਹੋਈ ਸੀ ਅਤੇ 27 ਇੰਚ ਮੋਟਾ ਲੋਹਾ ਚਾਰੇ ਪਾਸੇ ਕੱਛੂ ਕੰਮੇ ਦੀ ਤਰ੍ਹਾਂ ਲਪੇਟਿਆ ਹੋਇਆ ਸੀ, ਉਹਦੇ ਵਿੱਚ ਛੋਟੀ ਤੋਪ 3.5 ਇੰਚ ਦੀ ਜਿਹੜੀ ਹਾਊਬਿਟਜਨ ਦੀ ਫਿੱਟ ਕੀਤੀ ਹੋਈ ਸੀ। ਉਹਨੇ ਪਹਿਲਾਂ ਅਕਾਲ ਤਖ਼ਤ, ਫਿਰ ਦੂਜੇ ਪਾਸੇ ਦੀਆਂ ਬਿਲਡਿੰਗਾਂ ਦੀਆਂ ਖਿੜਕੀਆਂ ਨੂੰ ਨਿਸ਼ਾਨਾ ਬਣਾਉਣਾ ਸੀਗਾ। ਇਹ ਤੋਪ ਨਾਲ ਛੋਟੇ ਧਮਾਕੇ ਕੀਤੇ ਜਾ ਸਕਦੇ ਆ, ਇਹ ਕਿਸੇ ਬਿਲਡਿੰਗ ਨੂੰ ਨਹੀਂ ਢਾ ਸਕਦੀਆਂ ਅਤੇ ਬਿਨਾਂ ਨੁਕਸਾਨ ਕੀਤੇ ਨੱਥ ਪਾਈ ਜਾ ਸਕਦੀ ਆ। ਕੁਝ ਘੰਟਿਆਂ ਦੇ ਵਿੱਚ ਇਹ ਗੱਡੀਆਂ ਜਹਾਜ਼ ਰਾਹੀਂ ਅੰਮ੍ਰਿਤਸਰ ਪਹੁੰਚ ਗਈਆਂ ਸੀ 3 ਜੂਨ ਨੂੰ। ਹੁਣ ਅੱਗੇ 4 ਜੂਨ ਨੂੰ ਕੀ ਹੋਇਆ, 5 ਜੂਨ ਨੂੰ ਕੀ ਹੋਇਆ, 6 ਜੂਨ ਨੂੰ ਕੀ ਹੋਇਆ, ਅਗਲੇ ਦੀਵਾਨ ਵਿੱਚ ਤੁਸੀਂ ਸੰਗਤ ਜੀ ਸਰਵਣ ਕਰੋਗੇ। ਤਾਂ ਇਹ ਓਪਰੇਸ਼ਨ ਬਲਿਊ ਸਟਾਰ ਅਗਲੇ ਭਾਗਾਂ ਦੇ ਵਿੱਚ ਜਿਵੇਂ ਜਿਵੇਂ ਕਿਤਾਬ ਦੇ ਵਿੱਚ ਲਿਖਿਆ ਤਿਵੇਂ ਤਿਵੇਂ ਹੀ ਗੱਲਾਂ ਨੂੰ ਸਰਵਣ ਕਰਵਾਇਆ ਜਾ ਰਿਹਾ। ਕੋਈ ਆਪਣੇ ਕੋਲੋਂ ਨਹੀਂ, ਅਸੀਂ ਸਾਰੇ ਸੰਤਾਂ ਮਹਾਂਪੁਰਖਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਪਰ ਕਿਤਾਬ ਦੇ ਵਿੱਚ ਜਿਵੇਂ ਉਹਨਾਂ ਦੀ ਭਾਸ਼ਾ ਲਿਖੀ ਹੁੰਦੀ ਆ, ਕਈ ਵਾਰ ਗੱਲ ਨੂੰ ਸਮਝਾਉਣ ਲਈ ਉਵੇਂ ਹੀ ਕਹਿਣਾ ਪੈਂਦਾ ਹੈ। ਸੋ ਗੁਰੂ ਪਿਆਰਿਓ, ਸੰਤਾਂ ਮਹਾਂਪੁਰਖਾਂ ਦੀ ਸ਼ਾਨ ਬੜੀ ਉੱਚੀ ਸੁੱਚੀ ਆ, ਜਿਨ੍ਹਾਂ ਨੇ ਸਾਡੇ ਹੱਕਾਂ ਦੀ ਖਾਤਰ ਕੁਰਬਾਨੀਆਂ ਕੀਤੀਆਂ, ਸ਼ਹੀਦੀਆਂ ਪਾਈਆਂ। ਸ਼ਹੀਦ ਕੌਣ ਹੁੰਦੇ ਆ? ਜਿਹੜੇ ਮੌਤ ਦਾ ਬਟਨਾ ਮਲ ਕੇ ਸੋਹਣੇ ਹੋ ਜਾਂਦੇ ਆ, ਇਹ ਉਹੀ ਆ ਮਹਾਂਪੁਰਖ। ਸਾਰੇ ਜਿਹੜੇ 84 ਜੂਨ 1984 ਦੇ ਸ਼ਹੀਦ ਹੋਏ ਸਿੰਘ ਆ, ਸੰਤ ਮਹਾਂਪੁਰਖ ਆ, ਇਹਨਾਂ ਦੇ ਚਰਨਾਂ 'ਤੇ ਕਰੋੜਾਂ ਵਾਰ ਨਮਸਕਾਰ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਅਗਲੇ ਭਾਗ ਦੇ ਵਿੱਚ ਤੁਸੀਂ ਸਰਵਣ ਕਰੋਗੇ। ਅਗਲਾ ਓਪਰੇਸ਼ਨ ਬਲਿਊ ਸਟਾਰ ਦਾ ਹਾਲ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।